ज्ञानी हरप्रीत सिंह ने गल्लां ते उन्हां दी काफ़ी हद तक जायज़ ने, पर वह इन्हां गल्लां दे पिछे की वह वाकई जथेदार साहब दी अपनियां निजी रायां ने जां श्रोमणी अकाली दल दीआं ने, इस ते दुबंध खड़ा हुंदा। कल ते जथेदार साहब ने तय ही ला दित्ती, कहिंदे इह लोकतंत्री सरकार नहीं, इह ईवीएम सरकार है, घट गिणतियां दे लई बहुत खतरे की घंटी है। जथेदार कहिंदे भी जदों जांच हो रही सी, कहिंदे कोई भद्र पुरश आए, कहिंदे उह मैनूं कहिंदे कहिंदे भी तुसीं अपनी पड़ताल दे विच इक्को गल लिख दो ते तुहाडा ते बल्ले बल्ले हो जाणी आ, अकाल तख्त महान है, सिख पंथ की शान है, बन जाणा। कहिंदे सिर्फ इन्ना लिख दो कि जिहड़े 328 दे करीब सरूप चोरी होए ने, लापता होए ने, वो सरूप बादल दल वाले जां बादल परिवार वाले इत्थों लै गए ने ते नागपुर दे आए। वखरे कौम प्रकाश सिंह बादल नूं क्यों किसानी मुद्दे ते चुप प्रवटनी पै रही है, उन्हां नूं भी अज भलक बयान दे देना चाहिए, नहीं तो अजे भी लोग यकीन करनगे कि वाकई मोदी साहब ते बादल साहब का मुलाजा पूरा है। उदों भी ज्ञानी इकबाल सिंह ने कह दिता सी कि गुरु साहबान का वंश है जिहड़ा वो लव ते कुश नाल जुड़दा है, तो उदों भी टेढ़े ढंग नाल जथेदार ने कहा कि सानू प्रधानमंत्री दे सर्टिफिकेट की लोड़ नहीं, ज्यादा चाहे कटिया हो, चाहे पी एच डी हो, कोई भी हो, बाकी पहले ज्यादातर भी उही कर रहे जो हम ज्यादा कर रहे हैं, बाकी 9 मार्च के रिजल्ट उठने बारे कुछ भी कहना गलत हो गया, क्योंकि दोनों पार्टियों का कोई तीन धर्म नहीं है। सो जो मां ने मता पास कर दिता किसानों के हक के, तो फिर फखरे कौम साहब न बोलना चाहिए, बादल साहब का बोलना जिन्ना लेट होएगा उन्ना माड़ा होएगा। एक तो कोई कुकर सिंह आया, मूसे वाले की फोटो पाई हुई है, उन्हें मूसे वाले का तो अकालिया का की संबंध है, वो कहता फेक न्यूज़ वकाऊ चैनल, मतलब इन्ना भंडी प्रचार किया गया कि फेक यार एक वरंट निकले ने, किवें तुसीं फेक न्यूज़ कह दोगे, अज नहीं कल तो अदालत पता लग जाना कि वरंट निकले ने। टकसाल के मुखी बाबा हरनाम सिंह धूमा होर ने तो आप कहा कि बादल की चढ़ती कला वास्ते, उन्हां दी जित दे वास्ते तुसीं कोशिशां करो, अरदास करो। सो ये चीज़ा है ने, जो टुट गई तो फिर मतलब ऐब लभन लग गए, जिहड़ियां असीं वड्डियां वड्डियां डींगा मारदे आ कि सो क्यों मंदा आखिए जित जमै रजान, साढ़े बराबर तां भाई औरत नूं, अगला कहू की तुहाडे बीबियां कीर्तन कर सकदियां दरबार साहब। सरकारां तां जो करदियां करदियां ने, पर ज्ञानी हरप्रीत सिंह होरां नूं ये बोल्ड स्टैप चुक लैने चाहीदे ने तां जो सिक्खी की विशालता कायम रहे। कल नूं ये मसला तुसीं वेखो, अज नहीं कल किसे ना किसे रूप दे विच ये मसला, क्योंकि हिंदू धर्म के मुसलमान धर्म दीआं जिहड़ियां जगावां सी जिथे औरतां नूं जाणो बैन किया होया, वो केस अदालतों गए ने, कल दरबार साहब का मसला अदालत जाएगा ही जाएगा, ये गल मेरी तुसी नोट कर लवो। जथेदार साहब घुटनी जो आवाज दे विच बोल रहे हैं, दबके बोल रहे हैं, वो खुली तरह वो सामने नहीं आ रहे, उधर बादल परिवार उन्होंने एक बारी भी बेअदबी से ना ही नहीं लिया भी इस पिंड दे विच आ होया, ये होना नहीं चाहिए। हेलो ग्लोबल पंजाब दे प्रयोजक हन जाप ट्रकिंग तो कुलदीप सिंह बड़ैज अते एसोसिएट स्पॉन्सर ने हैरी स्वीट्स एंड स्नैक्स बेलरोस न्यूयॉर्क। सत श्री अकाल, सलाम, नमस्कार, आदाब, सब सत्कार है सज्जना जो इस वक्त जुड़े ने प्रोग्राम हैलो ग्लोबल पंजाब दे नाल, बागां ते रागां दे शहर पटियाले, मैं परमिंदर सिंह टिवाणा। मंगलवार तो शनिवार लगातार 5 दिन सवेरे 7 बजे तो लैके 8 बजे तक भारतीय समय मुताबक आपां इस प्रोग्राम दे विच जुड़दे हाँ, तो इस प्रोग्राम नूं तुसीं साडे ग्लोबल पंजाब टैलीविजन दे फेसबुक पेज ते बिल्कुल इस वक्त लाइव वेखदे हो, तो इस प्रोग्राम दा रिपीट तुहानूं ग्लोबल पंजाब दे यूट्यूब पेज ते मिलेगा। इस प्रोग्राम दे विच कॉल करनी होवे तां उस दे वास्ते 0175 5156 नंबर ते तुसीं कॉल करनी है, पटियाला स्टूडियो दा नंबर है, तो दूसरा इंटरनेशनल कॉल नंबर है 888-923-2650। दोनों फोन लाइन खुलियां ने, किसी नू विशेष तवज्जो नहीं दिती जांदी, बिल्कुल खुलियां कॉल्स ने, कोई फिक्स कॉलर नहीं हुंदे, जिस तरह अक्सर कुछ लोग दोष ला देंदे ने, बिल्कुल खुलियां कॉल्स हुंदियां ने, किसी नू तवज्जो नहीं दिती जांदी, इस करके सानू कहना पैंदा कि आखिरी 2 दिन शुक्रवार ते शनिवार सिर्फ पुराने कॉलर कॉल ना करन, नवे कॉलर ही कॉल करन, पर हर एक नूं ते रब भी रजामंद नहीं कर सकता, असी किहदे पाणी हार हाँ। सो इस करके अज अकालियां दे नाराज होण वाला प्रोग्राम है, श्रोमणी गुरद्वारा प्रबंधक कमेटी दे 100वें दे शताब्दी समागम ने जिहड़े ओह कल होए अमृतसर दे विच,
इस दौरान श्री अकाल तख्त के कार्यकारी जथेदार ज्ञानी हरप्रीत सिंह ने गल्लां ते उन्हां दियां काफ़ी हद तक जायज़ ने, पर वो इन्हां गल्लां दे पिछे की वह वाकई जथेदार साहब दी अपनियां निजी रायां ने जां श्रोमणी अकाली दल दियां ने, इस ते दुबंध खड़ा हुंदा है। क्योंकि श्रोमणी गुरुद्वारा प्रबंधक कमेटी इस वक्त श्रोमणी अकाली दल बादल दे अधीन है, जां उन्हां दे सारे मैंबर श्रोमणी गुरुद्वारा प्रबंधक कमेटी चों जित के उन्हां नूं चला रहे ने। हालांकि जदों अकाली दल बादल ते भाजपा दे रिश्ते पक्के पीड़े सन तां SGPC प्रधान गोबिंद सिंह लौंगवाल साहब नूं भी पुछया गया सी RSS बारे, उह कहिंदे मैं इस दे बारे कुछ नहीं कहांगा। पर हुण RSS बारे, खालिस्तान दे मुद्दे ते, मोदी सरकार बारे, घट गिणतियां बारे SGPC प्रधान भी, लौंगवाल साहब भी ते जथेदार ज्ञानी हरप्रीत सिंह भी पूरी गढ़ के पैरवाई करदे ने, बोलदे ने उहनां दे खिलाफ। कल ते जथेदार साहब ने तय ही ला दित्ती, कहिंदे ये लोकतंत्री सरकार नहीं, ये EVM सरकार है, घट गिणतियां दे लई बहुत खतरे की घंटी है। तो खास करके 11 मते जिहड़े पास किए गए ने, उन्हां मतियां दे विच खेती कानूनां दा विरोध करदिआं भी मता पास किया गया, ब्याह शादियों के खर्चे घटाउण जां होर इस तरह के 11 मते पास किए गए ने। पर मोदी सरकार नूं EVM सरकार कहना ज्ञानी हरप्रीत सिंह की तरफों एक वड्डी गल है कि वाकया ही श्रोमणी अकाली दल बादल अते भाजपा दे रिश्ते टुट चुके ने, जां इह SGPC चोणां नूं लै के डैमेज कंट्रोल है, इस दे बारे तुहाडा की कहना ते उह तुसीं अपनी गल कर सकदे हो। ते इस दौरान ये जिहड़े खेती कानूनां नूं रद्द करन समेत 11 मते पास किए गए ने, ते खास करके अकाली दल नूं भी पंथक सरूप धारण करन दी नसीहत की गई है। ये हुण पत्रकारी च भी हुंदा, खास करके NRI पत्रकारी च, तुसीं क्योंकि बादल सत्ताधारी रहे ने, बादलां दी गढ़ के बदखोई करो ते तुसीं पंजाब दे नंबर 1 पत्रकार होवोगे। उदां भावें तुसीं सिरे दे करप्ट होवो, चोर चक्के होवो, ब्लैकमेलर होवो, कोई नहीं पुछदा, तुसीं बादलां दे खिलाफ रज के भंडी प्रचार करो, इन्हां नूं गालां कढो बादल अकाली दल नूं, ते तुहाडी बल्ले बल्ले हो जाणी है, सन्मान भी मिल जाणा, बाहर दा गेड़ा गूड़ा भी लग जाणा। ये गल सही है, क्योंकि जां तां एंटी इनकमेंसी कह लईए इहनूं, जां फिर सत्ताधारियां दे खिलाफ रो, एक कारण हैगा। जथेदार साहब ने भी यही गल कही है, जथेदार कहिंदे भी जदों जांच हो रही सी, कहिंदे कोई भद्र पुरश आए, कहिंदे उह मैनूं कहिंदे भी तुसीं अपनी पड़ताल दे विच इक्को ही गल लिख दो, ते तुहाडा ते बल्ले बल्ले हो जाणी है, अकाल तख्त महान है, सिख पंथ दी शान है, बन जाणा। कहिंदे सिर्फ इन्ना लिख दो कि जिहड़े 328 दे करीब सरूप चोरी होए ने, लापता होए ने, उह सरूप बादल दल वाले जां बादल परिवार वाले इत्थों लै गए ने ते नागपुर दे आए ने, ते तुहाडी बल्ले बल्ले हो जाणी। वैसे नागपुर सरूप लिजाण दी गल दीप सिद्धू भी कहिंदे ने कि उह सरूप नागपुर पहुँच गए ने। खैर कहिंदे भी तुहानूं ते लोकां ने पलकां ते बिठा लेना कि जथेदार ते बाबा फूला सिंह तो बाद ज्ञानी हरप्रीत सिंह ही आए ने, ये गल है भी है, पर कहिंदे असीं पड़ताल की, पड़ताल च जिहड़ा सच होर सीगा। सो एक जिहड़ा सारा कुछ हो रहा है कि वाकई श्रोमणी अकाली दल बादल ते BJP दे रिश्ते इन्ने टुट चुके ने, इन्ने वखरेवें हो चुके ने कि जथेदार अकाल तख्त भावें SGPC वल्लों ने SGPC जथेदार नूं नियुक्त कर दी है, SGPC की मर्जी है कि किनू जथेदार लावे किनू हटावे। सो इस दौरान ये जिहड़ा सारा कुछ वापरिया, सच्चाई तो इस बयान दे विच है, दो रावां नहीं, EVM ते भी सवाल खड़े हुंदे ने, खेती कानून भी गलत ने, ते खास करके घट गिणतियां दे वास्ते माड़ा समां भी है मोदी सरकार दा। इस दौरान जथेदार साहब वल्लों ये बयान देने, ते खास करके जदों ये तोड़ विछोड़ा नहीं सी होया, उदों भी ज्ञानी इकबाल सिंह ने कह दिता सी कि गुरु साहबान का वंश है जिहड़ा और लव ते कुछ नाल जुड़दा है, ते उदों भी टेढ़े ढंग नाल जथेदार ने कहा सी कि सानू प्रधानमंत्री दे सर्टिफिकेट की लोड़ नहीं, पर वह इदों इन्ने तिखे तेवर ज्ञानी हरप्रीत सिंह दे नहीं सीगे, पर हुण उहनां दे तेवर जां इस मामले च बयान बहुत तिखे ते तलख ने, सच्चाई दे भी नेड़े ने। ये तुसीं की समझदे हो कि SGPC चोणां दा समां आ तां करके इह, जां लोगां दी नाराजगी डैमेज कंट्रोल करन दा सिलसिला? वैसे अज अकालियां दे रुसण दा समां है। मैं हैरान होया कल ग्लोबल पंजाब टैलीविज़न वालों एक पोस्ट पाई गई कि सुखबीर बादल होना दे मानहानि दा चलदा केस जिहड़ा उन्होंने कह दिता सी कि
आर पी सिंह के मामले च कि वह बब्बर खालसा दे अतवादी ने, क्योंकि जो अखंड कीर्तनी जथे वाले केजरीवाल साहब के नाल एकजुट हो गए सन 17 की इलैक्शन के वक्त, तो सुखबीर बादल का बयान से ग्लोबल पंजाब से भी चलिया कि बब्बर खालसा का मैंबर है आर पी सिंह जिन्हों केजरीवाल मिले से, उस मामले मानहानि केस किया होया। तो उस मामले के जड़ा वरंट जारी हुए ने, दर्शन सिंह खोखर सीनियर जर्नलिस्ट ने बड़ा लंबा समा ट्रिब्यूनल रहे अजक साढ़े चंडीगढ़ तो सीनियर रिपोर्टर ने, उन्होंने ये खबर लाई, मतलब धुआं ठाल दिता। एक तो कोई कुकर सिंह आया, मूसेवाले की फोटो पाई हुई है उन्हें, मूसेवाले का तो अकालिया का की संबंध, वो कहिंदा फेक न्यूज़ वकाऊ चैनल, मतलब इन्ना भंडी प्रचार किया गया कि फेक यार एक वरंट निकले ने, किवें तुसीं फेक न्यूज़ कह दोगे, अज नहीं कल तो अदालत पता लग जाना कि वरंट निकले ने, मतलब ये कि फेक न्यूज़ होगी, इन्ना मतलब गाली गलोच। दर्शन सिंह होकर लिखना पाया भी भाई ये खबर सही है, मतलब इन्ना धुआंधार प्रचार, भंडी प्रचार, अकाली दल की आई टी टीम है ज कोई भी है। कल मैं प्रोग्राम किया जो दीप सिद्धू ने कहा सीगा कि किसान रोटी क्यों खाए मेरे खिलाफ, कोई सज्जन कहता मुछा सोहनिया रख के सच नहीं बोलिया जा सकता, सच बोलो जो सोहनिया मुछा रखिया, मुछा तो दीप सिद्धू ने भी रखिया, मतलब एक गरेवाल साहब ने वो कहते वकाऊ चैनल, मतलब मेरे कहने का मतलब है कि क्यों इदा करते हैं, असी सजरा लिपिया क्यों वेखते हैं, किसी चैनल की क्रैडिबिलिटी पर क्यों तुम इस तरह का करते हो, तुम एक दिन आँदे उत्ते अपना प्रचार करके थू थू करके चले जाते हो, क्यों इदा होंगे। खैर ये सानू पता कि ये चीज़ा झलनिया पैदा, गाला गोलियां झलनिया पैनिया ने मीडिया, सानू कोई फर्क नहीं, पर एहसास करवाने तुहानू कि वीरो तुसी गल दो, एक दिन की रिपोर्टिंग ना वेख्या करो, रोज़ वेख्या करो, तो घट्टो घट फिर उस हिसाब नाल बोलिया करो। पर आई टी विंग वाले उन्होंने तो करना ही करना, पर जिहड़े आम कॉलर ने, आम जिहड़े फेसबुक आई डी वाले ने, जो करते हैं तो फिर उन्होंने ये बारे दसना तो जरूर साडा फर्ज है। खैर की समझ दो कि जथेदार साहब के इन्होंने बयानों तुसी किस तरह लैंदे हो। स्वागत सर, वेलकम जी। ਸਤਿ ਸ਼੍ਰੀ ਅਕਾਲ ਜੀ ਪਿਆਰਾ ਸਿੰਘ ਜੀ। ਸਾਹਿਬ ਪਿਆਰਾ ਸਿੰਘ ਜੀ, ਬਾਕੀ ਬੇਸਰਾ ਸਾਹਿਬ ਜਾਂ ਤੁਸੀਂ ਸਭ ਕੁਝ ਸਾਰੀ ਦੁਨੀਆ ਵੀ ਜਾਣਦੀ ਹੈ ਕਿ ਅਕਾਲ ਤਖ਼ਤ ਸਾਹਿਬ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪੂਰਨ ਤੌਰ 'ਤੇ ਬਾਦਲੈਂਡ ਕੰਪਨੀ ਦੇ ਥੱਲੇ ਲੱਗੀ ਹੋਈ ਆ, ਉੱਥੋਂ ਉਹੀ ਕੁਝ ਹੋਏਗਾ ਜਾਂ ਕਿਹਾ ਜਾਏਗਾ ਜੋ ਜਿਸ ਬਾਦਲ ਸਾਹਿਬ ਐਂਡ ਕੰਪਨੀ ਨੇ ਆਪਾਂ ਨੂੰ ਵੋਟਾਂ ਪਾ ਕੇ ਬਣਾਇਆ, ਉਹ ਉਹਨਾਂ ਦਾ ਹੁਕਮ ਚੱਲਿਆ ਜਾਏਗਾ, ਜਹਿਦਾ ਚਾਹੇ ਕੱਟਿਆ ਹੋਵੇ ਚਾਹੇ ਪੀ ਐੱਚ ਡੀ ਹੋਵੇ ਕੋਈ ਵੀ ਹੋਵੇ, ਬਾਕੀ ਪਹਿਲੇ ਜਹਿਦਰ ਵੀ ਉਹੀ ਕਰਦੇ ਨੇ ਜੋ ਹੁਣ ਜਹਿਦਰ ਕਰ ਰਿਹਾ, ਬਾਕੀ 9 ਮਾਰਚ ਦੇ ਰਿਸ਼ਤੇ ਟੁੱਟਣ ਬਾਰੇ ਕੁਝ ਵੀ ਕਹਿਣਾ ਗਲਤ ਹੋਏਗਾ ਕਿਉਂਕਿ ਦੋਨੋਂ ਪਾਰਟੀਆਂ ਦਾ ਕੋਈ ਦੀਨ ਧਰਮ ਨਹੀਂ ਹੈ। ਅੱਜ ਆਪ ਜੀ ਦੇ ਚੈਨਲ ਤੇ ਸਿੱਧੂ ਸਾਹਿਬ ਨਾਲ ਦਾੜੀ ਕੱਟ ਅਰਸ਼ਦੀਪ ਸਿੰਘ ਕਲੇਰ ਸ਼੍ਰੋਮਣੀ ਅਕਾਲੀ ਦਲ ਵੱਲੋਂ ਡਿਬੇਟ ਦੇ ਉੱਤੇ ਥੋਕ ਦੇ ਭਾਣੇ ਝੂਠ ਬੋਲ ਰਿਹਾ ਸੀਗਾ, ਬਾਕੀ ਸੌਰ ਸਾਹਿਬ ਇਹ ਸਾਡਾ ਵੀ ਕਸੂਰ ਆ ਕਿ ਹੁਣ ਮੌਕਾ ਮਿਲਿਆ, ਆਓ ਆਪਾਂ ਇਸ ਦੇ ਕਲੰਕ ਨੂੰ ਮੱਥੋਂ ਲਾਈਏ ਤੇ ਵਧੀਆ ਇਨਸਾਨ ਅੱਗੇ ਲਿਆਈਏ ਤੇ ਇਹਨਾਂ ਦਾ ਕਬਜ਼ਾ ਹਟਾਈਏ ਤੇ ਜੋ ਸ਼੍ਰੋਮਣੀ ਕਮੇਟੀ ਦੇ ਕਬਜ਼ਾ ਕਰਕੇ ਤੇ ਸ਼੍ਰੋਮਣੀ ਅਕਾਲੀ ਦਲ ਵੀ ਦੋਨਾਂ ਨੂੰ ਆਜ਼ਾਦ ਕਰਾਈਏ ਤਾਂ ਫਿਰ ਪੰਜਾਬ ਸਰਕਾਰ ਨੂੰ ਆਜ਼ਾਦ ਕਰਾ ਲਵਾਂਗੇ। ਧੰਨਵਾਦ ਜੀ। ਮਿਹਰਬਾਨੀ ਮਿਹਰਬਾਨੀ ਸਰ। ਅਗਲੇ ਕਾਲਰ ਵੈਲਕਮ ਜੀ। ਸਤਿ ਸ਼੍ਰੀ ਅਕਾਲ ਜੀ, ਸਮੇਂ ਵਾਲੀ ਜੀ, ਸਮੇਂ ਵਾਲੀ ਸਾਹਿਬ। ਹਾਂਜੀ ਸਰ, ਵੈਸੇ ਤਾਂ ਜੋ ਸਰਦਾਰ ਪਿਆਰਾ ਸਿੰਘ ਨੇ ਸਪਸ਼ਟ ਕਰ ਦਿੱਤਾ ਵੀ ਜਹੇਦਾਰ ਨੇ ਜੋ ਬੋਲਣਾ ਜਿਉਂ ਬੁਲਾਵੇ ਬੋਲਾਂ ਸਵਾਮੀ ਜਹ ਭੇਜਿਆ ਤਾਂ ਜਾਵਾਂ, ਜਿਵੇਂ ਬਾਦਲ ਕਹਿਣਗੇ ਸਰ ਉਵੇਂ ਹੀ ਉਹਨੇ ਬੋਲਣਾ ਹੈ। ਬਾਕੀ ਜਿਹੜੇ ਕੱਲ ਆ ਵੀਰ ਕਰ ਰਹੇ ਸੀ ਕਮੈਂਟ ਚੈਨਲ ਤੇ ਵੀ ਇਹ ਕਿਸਾਨ ਜਥੇਬੰਦੀਆਂ ਦੀਆਂ ਚੈਨਲ ਏ ਕਿਸਾਨਾਂ ਦੇ ਹੱਕ ਚ ਬੋਲਣਾ, ਸਰ ਕੀ ਮਾੜੀ ਗੱਲ ਹੋ ਗਈ ਜੀ? ਜਿਹੜਾ ਸਾਰਾ ਸਿਸਟਮ ਕਿਸਾਨੀ ਤੇ ਖੜਾ ਹੈ ਕਿ ਉਹਦੇ ਹੱਕ 'ਚ ਕੋਈ ਇੱਕ ਚੈਨਲ ਬੋਲ ਰਿਹਾ ਤੇ ਪਤੰਦਰੋਂ ਤੁਹਾਨੂੰ ਵੀ ਨੀ ਪੱਜਦਾ, ਤੁਸੀਂ ਵੇਖੋ ਪੀ ਟੀ ਸੀ ਹੋਰ ਚੈਨਲ ਵੇਖੋ ਜਿਹੜੇ ਵੱਡੇ ਵੱਡੇ ਗਰੁੱਪਾਂ ਦੇ ਨੇ, ਇਹਨੂੰ ਵੇਹਦੇ ਕਿਉਂ ਜੇ ਤੁਸੀਂ ਜੇ ਇਹਦੇ ਤੇ ਕਮੈਂਟ ਕਰਨੇ ਨੇ? ਦੀਪ ਸਿੱਧੂ ਨਾਲ ਜਾਓ ਲਾਓ ਚੁਕਾ, ਚਲੋ ਖੈਰ ਕੋਈ ਉੱਥੇ ਬੈਠੇ ਰਹੋ ਸਾਰੀ ਦਿਹਾੜੀ ਸਰ। ਕਿਸਾਨ ਜਥੇਬੰਦੀਆਂ ਦੇ ਚੱਕਰ ਨੂੰ ਸਰ ਸਾਰਾ ਪੁੱਠਾ ਗੇੜਾ ਦੇਣਾ ਹੈ ਜੀ। ਹੁਣ ਵੇਖੋ ਕਿਸਾਨ ਜਥੇਬੰਦੀਆਂ ਨੇ ਬਾਈਕਾਟ ਕੀਤਾ ਸੀ ਦੀਵਾਲੀ ਦਾ ਤੇ ਸ਼੍ਰੋਮਣੀ ਕਮੇਟੀ ਸਰ ਉੱਥੇ ਦੀਪ ਮਾਲਾ ਕਰ ਰਹੀ ਹੈ ਕਿ ਗੁਰੂ ਸਾਹਿਬ ਸਰੀਰਕ ਰੂਪ ਚ ਹੁੰਦੇ ਤੇ ਉਹ ਕਿਸਾਨਾਂ ਦਾ ਸਾਥ ਨਾ ਦਿੰਦੇ ਜੀ, ਇਸ ਜ਼ਾਲਮ ਸਰਕਾਰ ਦੇ ਵਿਰੁੱਧ ਉੱਠ ਕੇ ਨਾ ਲੜਦੇ ਜੀ? ਕਿੱਧਰ ਦੀਆਂ ਇਹਨਾਂ ਨੂੰ ਖੁਸ਼ੀਆਂ ਚੜੀਆਂ ਹੋਈਆਂ ਸੀ ਜੀ, ਸਾਡੀ ਤਾਂ ਹੋਂਦ ਦਾ ਤੇ ਲੱਗੀ ਪਈ ਹੈ ਜੀ ਸਾਰਾ ਸਰ। ਜੇ ਤਾਂ ਇਹਨਾਂ ਨੂੰ ਅਹੁਦੇ ਮਿਲਦੇ ਰਹਿਣ ਤੇ ਮੋਦੀ ਨਾਲ ਸਾਰਾ ਕੁਝ 9 ਮਾਸ ਦਾ ਰਿਸ਼ਤਾ ਹੈ, ਸਾਰੇ ਸਾਰਾ ਢਾਂਚਾ ਬਦਲਣਾ ਪਏਗਾ ਤਾਂ ਹੀ ਇਹ ਸੁਧਾਰ ਆਵੇਗਾ, ਨਹੀਂ ਤੇ ਸਰ ਲੁੱਟੇ ਪੁੱਟੇ ਤਾਂ ਗਏ ਆ। ਥੈਂਕ ਯੂ ਸਰ ਜੀ, ਥੈਂਕ ਯੂ ਸਮੇਲ ਸਾਹਿਬ। ਅਗਲੇ ਕਾਲਰ ਸਰ। ਜੀ ਸੋ ਇਸ ਦੌਰਾਨ ਕਿਉਂਕਿ ਘੱਟ ਗਿਣਤੀਆਂ ਦਾ ਮਾਮਲਾ ਹੋਵੇ ਅਤੇ
हिंदू राष्ट्र बनाउण वालों कहानी ते बीजेपी आरएसएस रेड़ रही है। देखो एक पासे इन्ना कुछ पंजाब दे विच हो रहा ते दूए पासे पंजाब दे विच बीजेपी दे प्रधान जेपी नड्डा आके पार्टी दीआं जड़ां लाउण दीआं कोशिशां करदे ने। जिवें कहिंदे ने कि होरां नूं होरू दी ते इन्हां नूं डंगोरू दी। एक पासे हालात यह ने कि भाजपा आगूआं दे घर घेरे जा रहे हैं, तो दूसरे पासे ये अपनियां जड़ां दी मजबूती दे वास्ते इधर आ रहे हैं। आना चाहिए आप, चलो रोकते नहीं, लोकतंत्र आ सारिया का अधिकार है, पर इस वक्त स्थिति वेखो तुसी क्यों बलदी दे बूथे जड़ा हैगा पंजाब नूं धक्क रहे हो। तुसी रेलां जे किसानां ने एजिटेशन किया, पसेंजर गड्डिया उन्होंने रोकिया ने, तुसी आम जड़िया ने माल भाड़े वाली रेलां भी रोक दतियां, ये ज्यादती नहीं तो होर की है ना। सो जिथे पटड़ियां खाड़िया जांदियां ने, भन्न तोड़ की जाती है, सुप्रीम कोर्ट के हुक्मां दियां धज्जियां उड़ाईयां जांदियां ने। हुण सुप्रीम कोर्ट तो उपर तो कुछ नहीं है, जे सुप्रीम कोर्ट के दिते फैसले कि सबरीमाला दे विच औरतां नहीं जा सकदियां, तुसीं उत्थे सबरीमाला दियां किन्नियां करोलां रोक दित्तियां? रोक दित्तियां नहीं। ये जिहड़ा सिलसिला ना कि ये मतलब उही साम दाम दंड भेद के अधीन आर एस एस काम कर रही है, बीजेपी काम कर रही है, जिहड़ा कि भारत वास्ते अच्छा नहीं है। आपका स्वागत सर। हेलो, स्वागत सर। हेलो, ਤੁਹਾਡੀ ਗੱਲ ਬਿਲਕੁਲ ਸਹੀ ਆ। ਮੈਂ ਤਾਂ ਤੁਹਾਨੂੰ ਇਹੀ ਗੱਲ ਕਹਿਣਾ, ਤੁਸੀਂ ਇਹਦੀ ਵੱਧ ਸਪੀਚ ਕਰਿਆ ਕਰ। ਸਾਡੇ ਦੇ ਵਿੱਚ ਇੰਨੀਆਂ ਇਹ ਏਜੰਸੀਆਂ ਵਰਤੀਆਂ ਇਹਨਾਂ ਨੇ ਲੋਕਾਂ ਨੇ, ਉਹ ਅੱਡੋ ਅੱਡੀ ਤੂਤੀਆਂ ਵਜਾਉਣ ਲੱਗ ਗਈਆਂ ਇਸ ਜਿਹੜਾ ਐਜੀਟੇਸ਼ਨ ਕਿਸਾਨਾਂ ਦਾ ਚੱਲ ਰਿਹਾ ਇਸ ਨੂੰ ਖਰਾਬ ਕਰਨ ਬਾਰੇ। ਹੈਂ, ਕੋਈ ਕੁਛ ਕਹੀ ਜਾਂਦਾ, ਕੋਈ ਕੁਛ ਕਹੀ ਜਾਂਦਾ। ਦੇਖੋ, ਇਹ ਕਹਿੰਦੇ ਸੀ, ਤੁਸੀਂ ਕੱਲ੍ਹ ਰੋਟੀ ਦੀ ਗੱਲ ਕਰਦੇ ਸੀ, ਉਹਦੇ 'ਤੇ ਜਿਹੜਾ ਮੋਦੀ ਨੇ ਆਰਡੀਨੈਂਸ ਜਾਰੀ ਕਰਕੇ ਇਹ ਕਰੋਨਾ ਫੈਲਾਇਆ ਨਾ ਸਾਡੇ ਭਾਰਤ 'ਚ, ਉਹ ਜਿਹੜੀਆਂ ਜਥੇਬੰਦੀਆਂ ਆਗੂ ਗਏ ਨੇ ਦਿੱਲੀ ਦੋ ਵਾਰ, ਉਹਨੇ ਕਰੰਟ ਮਾਰਿਆ ਉਹਦੇ ਮੋਦੀ ਦੇ, ਇਹਨਾਂ ਨੂੰ ਇਹ ਦੱਸ ਦਿਆ ਕਰੋ, ਕਿਉਂ ਇਹਨਾਂ ਦਾ ਜਿਹੜਾ ਬਿਜਲੀ ਦਾ ਬਿੱਲ ਸੀ ਉਹ ਇੰਨਾ ਖਤਰਨਾਕ ਹੈ ਸਾਡੇ ਵਾਸਤੇ, ਭਾਰਤ ਵਾਸੀਆਂ ਵਾਸਤੇ, ਉਹਨੂੰ ਰੋਕਿਆ ਗਿਆ। ਕਿਉਂ? ਲਿਖ ਕੇ ਦੇ ਕੇ ਆਏ ਸੀ ਮੰਗ ਪੱਤਰ 'ਚ ਰਾਜੇਵਾਲ ਸਾਹਿਬ, ਇੱਕ ਉਹ ਲਿਖ ਕੇ ਦੇ ਕੇ ਗਏ ਸੀ, ਇੱਕ ਚਾਵਲ ਦੇ ਕੋਟੇ ਬਾਰੇ ਐਫਸੀ ਵਾਲੇ ਬਾਰੇ ਲਿਖ ਕੇ ਦੇ ਕੇ ਆਏ ਸੀ ਉਸ 'ਚ, ਵੀ ਇਹਦਾ ਕੋਟਾ ਵਧਾਇਆ ਜਾਵੇ, ਚੱਲ ਸਾਡੇ ਝੋਨੇ ਦੀ ਜਿਹੜੀ ਪੈਦਾਇਸ਼ ਉਹ ਵੱਧ ਰਹੀ ਆ, ਉਹਨਾਂ ਨੇ ਕੋਟਾ ਵੀ ਵਧਾਇਆ ਤੇ ਬਿਜਲੀ ਦਾ ਬਿੱਲ ਵੀ ਰੋਕਿਆ। ਇਹ ਨਹੀਂ ਵੀ ਕਲੀਆਂ ਰੋਟੀਆਂ ਖਾਣ ਗਏ ਆ ਉਹ, ਇਹਨਾਂ ਨੇ ਉਹ ਜਾਣ ਦਾ ਪ੍ਰਭਾਵ ਪਿਆ ਕਰਕੇ ਉਹ ਰੋਕਿਆ। ਕੁਛ ਸਟੇਟਾਂ ਦੇ ਮੁੱਖ ਮੰਤਰੀਆਂ ਉਹਦਾ ਵਿਰੋਧ ਕੀਤਾ, ਉਹ ਇੰਨਾ ਖਤਰਨਾਕ ਬਿੱਲ ਆ, ਉਹ ਵੀ ਪ੍ਰਾਈਵੇਟ ਆਪਣੇ ਕਾਰਪੋਰੇਟ ਘਰਾਣਿਆਂ ਨੂੰ ਦੇਣਾ ਸੀ ਇਹਨਾਂ ਨੇ। ਇਸ ਕਰਕੇ ਇਹਨਾਂ ਨੂੰ ਕੋਈ ਪਤਾ ਨਹੀਂ। ਜਿਹੜੀ ਡਿਬੇਟ 'ਤੇ ਵੀ ਗੱਲ ਕਰਦੇ, ਤੁਸੀਂ ਗੱਲ ਕਰਦੇ ਹੋ, ਔਰ ਕੱਲ੍ਹ ਮੈਂ ਦੇਖ ਰਿਹਾ ਸੀ ਇੱਥੇ ਡਿਬੇਟ ਦੇ ਉੱਤੇ, ਉਹ ਕੱਲ੍ਹ ਫਿਰ ਕੁਐਸਚਨ ਕਰੀ ਜਾਵੇ ਜਿਹੜਾ ਡਿਬੇਟ ਕਰਦਾ ਸੀ ਕਿਸਾਨਾਂ ਦੇ ਵਿੱਚ ਜਾ ਕੇ, ਕਹਿੰਦਾ ਕੀ ਤੁਸੀਂ ਜਿਹੜੇ ਜ਼ਮੀਨ ਦੇ ਠੇਕੇ 'ਤੇ ਲੈਂਦੇ ਹੋ ਉਹਨੂੰ ਘਟਾਓਗੇ ਤੁਸੀਂ, ਇਹ ਜਥੇਬੰਦੀਆਂ ਮੜਾਓ, ਦੇਖੋ ਕਿੱਧਰ ਨੂੰ ਗੱਲ ਲਈ ਜਾਂਦਾ, ਪਿੰਡ ਉੱਜੜਿਆ ਜਾਵੇ ਕਾਣੀ ਨੂੰ ਕੱਟਣ ਦਾ। ਟੱਕਰ ਸਾਡੀ ਦਿੱਲੀ ਨਾਲ ਲੱਗੀ ਵੀ ਆ, ਇਹ ਤਾਂ ਸਾਡਾ ਭਾਈਚਾਰਕ ਆ, ਅਸੀਂ ਆਪੇ ਹੀ ਠੇਕੇ ਕਟਾ ਲਾਂਗੇ, ਸਾਨੂੰ ਪਤਾ ਲੱਗੂ ਵੀ ਜਦੋਂ ਕਿਸਾਨ ਦੇ ਉੱਤੇ ਆਫਤ ਪਈ ਆ, ਉਹ ਸਾਡੀ ਆਪਸਦਾਰੀ ਆ। ਇਸ ਕਰਕੇ ਇਹ ਜਿਹੜੇ ਲੋਕ ਆ, ਏਜੰਸੀਆਂ ਬੜੀਆਂ ਵੀਆਂ ਨੇ, ਇਹ ਇਹਨਾਂ ਨੂੰ ਪਾੜਨ ਦੀ ਤਿਆਰੀ 'ਚ ਆ, ਇਹਦੇ 'ਤੇ ਵੱਧ ਜ਼ੋਰ ਰੱਖਿਆ ਕਰੋ ਕਿਸਾਨ ਮਸਲੇ 'ਤੇ। ਇੰਨੀ ਮੇਰੀ ਬੇਨਤੀ ਆ ਤੁਹਾਨੂੰ। 50-60 ਦਿਨ ਹੋ ਗਏ ਨੇ ਕਿਸਾਨੀ ਮੋਰਚੇ 'ਤੇ ਹੀ ਗੱਲ ਕਰਦੇ ਹਾਂ, ਕਿਉਂਕਿ ਬਹੁਤ ਵੱਡਾ ਹਕੂਕ ਦੀ ਹੈ। ਮੈਨੂੰ ਲੱਗਦਾ ਕਈ ਵਾਰੀ ਸ਼ਾਇਦ ਕੁਝ ਲੋਕਾਂ ਨੂੰ ਬੋਰੀਅਤ ਮਹਿਸੂਸ ਹੁੰਦੇ ਹੋਏ ਇਸ ਵਿਸ਼ੇ ਤੋਂ, ਪਰ ਹਰ ਚੀਜ਼ ਕਿਸਾਨੀ ਮਸਲੇ ਨਾਲ ਜੁੜੀ ਹੈ। ਜਿਸ ਤਰ੍ਹਾਂ ਸ਼ਤਾਬਦੀ ਵਿਰਾਹ ਸੀ, ਉਸ ਮੌਕੇ ਵੀ ਕਿਸਾਨੀ ਦੇ ਹੱਕ 'ਚ ਮਤਾ ਪਾਸ ਕੀਤਾ ਗਿਆ SGPC ਵੱਲੋਂ। ਭਾਵੇਂ ਚਲੋ ਸਿਆਸੀ ਮਥਾਜ ਆ ਉਹਨਾਂ ਦਾ ਕੁਛ ਵੀ ਹੈ, ਪਰ ਮਤਲਬ ਬੈਕਬੋਨ 'ਤੇ ਸਾਡੀ ਕਿਸਾਨੀ ਹੈ ਨਾ। ਹਰ ਧਰਮ ਮਜ਼ਹਬ ਦਾ ਬੰਦਾ ਕਿਸਾਨੀ ਨਾਲ ਜੁੜਿਆ। ਗੁਰੂ ਨਾਨਕ ਸਾਹਿਬ ਵੱਲੋਂ ਵਰਸੋਇਆ ਇਹ ਕਿੱਤਾ, ਉੱਤਮ ਖੇਤੀ ਮੱਧਮ ਵਪਾਰ, ਅਤੇ ਕਿਉਂ ਅਸੀਂ ਇਸ 'ਤੇ ਗੱਲ ਨਹੀਂ ਕਰਾਂਗੇ? ਹੋਰ ਮਸਲੇ ਹੁੰਦੇ, ਠੀਕ ਹੈ, ਸੈਕੰਡਰੀ ਹੈ, ਸਿਮਰਜੀਤ ਬੈਂਸ ਦੇ ਉੱਤੇ ਰੇਪ ਦੇ ਕੇਸ ਦਾ ਮਾਮਲਾ ਜਾਂ ਹੋਰ ਮਾਮਲੇ ਨੇ, ਚੀਜ਼ਾਂ ਆਉਂਦੀਆਂ ਨੇ, ਪਰ ਉਹ ਸਾਰੀਆਂ ਸੈਕੰਡਰੀ ਨੇ। ਸਾਡੀ ਜਿਹੜੀ ਪ੍ਰਿਓਰਟੀ ਹੈ ਨਾ, ਜਿਹੜੀ ਪਹਿਲ ਹੈ, ਪ੍ਰਮੁੱਖਤਾ, ਉਹ ਇਸ ਇਸ਼ੂ 'ਤੇ ਹੋਣੀ ਚਾਹੀਦੀ ਹੈ, ਕਿਉਂਕਿ ਬਹੁਤ ਵੱਡਾ ਆਰਥਿਕ ਹਮਲਾ ਪੰਜਾਬ 'ਤੇ, ਸਿੱਖੀ 'ਤੇ। ਆਪਦਾ ਸਵਾਗਤ ਸਰ। ਸਤਿ ਸ਼੍ਰੀ ਅਕਾਲ ਜੀ, ਰਵਿੰਦਰ ਜੋਸ਼ਨ। ਹਾਂਜੀ ਜੋਸ਼ਨ ਸਾਹਿਬ। ਹਾਂਜੀ ਸਿਵਾਨਾ ਸਾਹਿਬ, ਗੱਲ ਪਹਿਲੀ ਤਾਂ ਇਹ ਹੈ ਵੀ ਜਿਹੜੇ ਜਥੇਦਾਰ ਨੇ ਬਿਆਨ ਦਿੱਤਾ, ਇਹਨਾਂ ਦੀ ਇਹ ਜਥੇਦਾਰੀ ਕਾਰਜਕਾਰੀ ਤੋਂ ਜਥੇਦਾਰੀ ਹੋ ਗਈ। ਸੱਚੀ ਗੱਲ ਇਹ ਵੀ ਜਿਹੜਾ ਇਹ ਕਹਿ ਰਹੇ ਹੈ ਕਿ ਲੋਕਤੰਤਰਿਕ ਮਤਲਬ ਸਰਕਾਰ ਨਹੀਂ ਹੈ,
ਫਿਰ ਇਹਨਾਂ ਦੀ ਜਿਹੜੀ ਬੀਬਾ ਬਾਦਲ ਹੈ ਉਹ ਵੀ 6 ਸਾਲ ਇਹਨਾਂ ਦੀ ਸਰਕਾਰ ਦੀ ਮੰਤਰੀ ਮੰਡਲ ਦਾ ਹਿੱਸਾ ਰਹੀ ਹੈ, ਉਦੋਂ ਕਿਉਂ ਨੀ ਜਥੇਦਾਰ ਸਾਹਿਬ ਉਹਨਾਂ ਨੂੰ ਜੇਲ ਆਇਆ? ਟਕਸਾਲ ਦੇ ਮੁਖੀ ਬਾਬਾ ਹਰਨਾਮ ਸਿੰਘ ਧੁੰਮਾ ਹੋਰਾਂ ਨੇ ਤਾਂ ਆਪ ਕਿਹਾ ਸੀ ਕਿ ਬਾਦਲ ਦੀ ਚੜ੍ਹਦੀ ਕਲਾ ਵਾਸਤੇ, ਉਹਨਾਂ ਦੀ ਜਿੱਤ ਦੇ ਵਾਸਤੇ ਤੁਸੀਂ ਕੋਸ਼ਿਸ਼ਾਂ ਕਰੋ, ਅਰਦਾਸ ਕਰੋ। ਸੋ ਇਹ ਚੀਜ਼ਾਂ ਹੈਗੀਆਂ ਨੇ, ਜਦੋਂ ਟੁੱਟ ਗਈ ਤੇ ਫਿਰ ਮਤਲਬ ਐਵ ਲੱਭਣ ਲੱਗ ਗਏ ਹੋ, ਇਹ ਠੀਕ ਹੈ। ਪਰ ਉਹ ਜਿਹੜਾ ਸਟੈਂਡ ਹੈ ਨਾ, ਦੇਖੋ ਗੱਲ ਤਾਂ ਸਹੀ ਹੈ ਪਰ ਕਿਸ ਸੰਦਰਭ ਦੇ ਵਿੱਚ ਕੀਤੀ? ਮੈਂ ਅਕਸਰ ਗੱਲ ਕਰਦਾ ਹੁੰਦਾ ਕਿ ਜਿਹੜੇ ਦੋਸ਼ ਲੱਗਦੇ ਨੇ ਜਿਹੜੀਆਂ ਹੁਣ ਦੂਜੀਆਂ ਧਿਰਾਂ ਨੇ, ਢੀਂਡਸਾ ਸਾਹਿਬ ਨੂੰ ਪਦਮ ਸ਼੍ਰੀ ਦਿੱਤਾ ਹੋਇਆ, ਹੁਣ ਢੀਂਡਸਾ ਸਾਹਿਬ ਹੋਰ ਹੀ ਅੱਗੇ ਆ ਰਹੇ ਨੇ, ਜਾਂ ਰਵਿੰਦਰ ਸਿੰਘ ਅੱਗੇ ਆ ਰਹੇ ਨੇ। ਰਵਿੰਦਰ ਸਿੰਘ ਹੋਰਾਂ ਦੇ ਕਨੈਕਸ਼ਨ ਕੈਪਟਨ ਅਮਰਿੰਦਰ ਸਿੰਘ ਨਾਲ ਬਹੁਤ ਨੇੜਲੇ ਨੇ, ਕਾਂਗਰਸ ਪਾਰਟੀ ਦੀ ਇਨਵੋਲਵਮੈਂਟ ਹੈ। ਸੋ ਇਹਦੇ ਵਿੱਚ ਗੱਲ ਇਹੀ ਹੈ ਨਾ ਕਿ ਬਦਲ ਤੁਸੀਂ ਕੌਣ ਲਿਆ ਰਹੇ ਹੋ? ਜਿਹੜੇ ਬਦਲ ਵਾਲੇ ਲੋਕ ਨੇ, ਕੀ ਉਹਨਾਂ ਦੀਆਂ ਤਾਰਾਂ ਵੀ RSS ਨਾਲ ਜੁੜਦੀਆਂ ਨੇ ਜਾਂ ਨਹੀਂ, ਇਹ ਸਾਨੂੰ ਸੋਚਣਾ ਪਏਗਾ। ਦੂਸਰਾ, ਕਿਉਂਕਿ ਦੇਖੋ ਅਕਾਲੀ ਦਲ ਬਾਦਲ ਨੂੰ ਵੱਡਾ ਝਟਕਾ ਤਾਂ ਲੱਗੇਗਾ BJP ਨਾਲੋਂ ਟੁੱਟਣ ਦਾ, ਉਹਨਾਂ 'ਤੇ ਕੇਸ ਵੀ ਹੋ ਸਕਦੇ ਨੇ, ਉਹਨਾਂ ਦਾ ਬਿਜ਼ਨਸ ਦਿੱਲੀ ਦੇ ਵਿੱਚ ਕੀ ਇੰਟਰਨੈਸ਼ਨਲ ਨੈਸ਼ਨਲ ਪੱਧਰ ਦਾ, ਉਹਦਾ ਨੁਕਸਾਨ ਹੋ ਸਕਦਾ, ਉਹਨਾਂ ਦੀ ਸਰਕਾਰ ਬਣਨ 'ਚ ਦਿੱਕਤ ਆ ਸਕਦੀ ਹੈ, ਉਹਨਾਂ 'ਤੇ ਕੇਸ ਕਈ ਖੁੱਲ੍ਹ ਸਕਦੇ ਨੇ ਬੇਅਦਬੀ ਦੇ ਜਾਂ ਹੋਰ ਮਾਮਲਿਆਂ ਦੇ ਵਿੱਚ। ਪਰ ਇਹਦੇ 'ਚ ਜਿਹੜਾ ਦੋਸ਼ ਲੱਗਦਾ ਸੀ ਕਿ RSS ਅਕਾਲੀ ਦਲ ਬਾਦਲ ਦੇ ਰਾਹੀਂ ਸ਼੍ਰੋਮਣੀ ਕਮੇਟੀ ਦੇ ਵਿੱਚ ਘੁਸਪੈਠ ਕਰ ਰਹੀ ਹੈ, ਉਹ ਜਿਹੜੀਆਂ ਚੀਜ਼ਾਂ ਰੁਕਣਗੀਆਂ ਜੇ ਜਥੇਦਾਰ ਸਾਹਿਬ ਹੁਣ ਇਹ ਕਹਿੰਦੇ ਨੇ ਕਿ ਇਹ ਸਾਡੇ 'ਤੇ ਹਮਲਾ। ਪਰ ਹੁਣ ਜਿਹੜੀਆਂ ਚੀਜ਼ਾਂ ਕਰਕੇ ਤੁਸੀਂ ਨਾਨਕਸ਼ਾਹੀ ਕੈਲੰਡਰ ਰੱਦ ਕੀਤੇ, ਸੋ ਉਹ ਜਿਹੜੀਆਂ ਚੀਜ਼ਾਂ ਸਾਰੀਆਂ ਚੱਕ ਦਿਓ, ਰਾਜ ਕਰੇਗਾ ਖਾਲਸਾ ਕੀ ਰਹਿਣਾ, ਕੋਈ ਜਿਹੜਾ ਬੋਲਿਆ ਜਾਵੇ ਦਰਬਾਰ ਸਾਹਿਬ ਦੇ ਵਿੱਚ, ਜਿਹੜੀਆਂ ਹੋਰ ਬੰਦਿਸ਼ਾਂ ਨੇ, ਜਿਹੜੀਆਂ ਕਿਹਾ ਜਾਂਦਾ ਕਿ ਸੰਘ ਨਹੀਂ ਕਰਨ ਦੇ ਰਿਹਾ, RSS ਨਹੀਂ ਕਰਨ ਦੇ ਰਹੀ, ਉਹ ਜਿਹੜੀ ਸਿੱਖ ਇੱਕ ਵੱਖਰੇ ਕੌਮ ਦੇ ਰਾਹ ਦੇ ਵਿੱਚ ਰੋੜਾ ਨੇ, ਜਿਹੜਾ ਜਬਰੀ ਹਿੰਦੂ ਇੱਕ ਏਕਤਾ ਦੇ ਨਾਂ 'ਤੇ ਤੁਹਾਡੇ ਗਲ ਪਾਈ ਹੋਈ ਚੀਜ਼ ਹੈ, ਉਹ ਹਟਾ ਦਿਓ। ਸਿੱਖੀ ਦੀ ਵਿਲੱਖਣ ਹੋਂਦ ਨੂੰ ਕਾਇਮ ਕਰੋ ਤੁਸੀਂ, ਕਿਉਂ ਬੀਬੀਆਂ ਨੂੰ ਦਰਬਾਰ ਸਾਹਿਬ ਦੇ ਵਿੱਚ ਸੇਵਾ ਨਹੀਂ ਕਰਨ ਦਿੱਤੀ ਜਾਂਦੀ, ਹੈ ਨਾ? ਇਹੀ ਦੋ ਚੀਜ਼ਾਂ ਸੀ ਜਿਹੜੀਆਂ ਬੀਬੀ ਜਗੀਰ ਕੌਰ ਨੇ ਲਿਆਂਦੀਆਂ ਸੀ, ਉਹਦੇ 'ਚ ਲੱਖ ਪੋਲੀਟੀਕਲ ਕੈਰੀਅਰ ਉਹਨਾਂ ਦਾ ਨਿੱਜੀ ਕੁਛ ਵੀ ਹੋਵੇ, ਮੈਂ ਉਸ ਪਾਸੇ ਨਹੀਂ ਜਾਂਦਾ। ਕੁਲਬੀਰ ਸਿੰਘ ਕੌੜਾ ਦੀ ਕਿਤਾਬ ਅੱਖਾਂ ਖੋਲਦੀ ਹੈ, ਕਦੇ ਪੜ੍ਹਿਓ ਕਿ ਜਗੀਰ ਕੌਰ ਨੇ ਜੋ ਕੀਤਾ ਉਹ ਯਾਦ ਕਰਨਗੇ ਕਦੇ ਲੋਕ ਜਦੋਂ ਸੋਚਣਗੇ, ਕਿਉਂਕਿ ਜਿਹੜਾ ਸੀ ਪੂਰੇਵਾਲ ਵਾਲਾ ਨਾਨਕਸ਼ਾਹੀ ਕੈਲੰਡਰ ਨੂੰ ਹੂ ਬੂ ਲਾਗੂ ਕਰਨਾ ਅਤੇ ਬੀਬੀਆਂ ਨੂੰ ਦਰਬਾਰ ਸਾਹਿਬ ਦੇ ਵਿੱਚ ਜਿਹੜਾ ਸੇਵਾ ਦਾ ਸੱਦਾ ਦੇਣਾ। ਅੱਜ ਸ਼ਨੀ ਸ਼ਿਗਨਾਪੁਰ ਦੇ ਵਿੱਚ ਕਿਉਂ ਜਿਹੜੀ ਸਦੀਆਂ ਪੁਰਾਣੀ ਰਵਾਇਤ ਟੁੱਟੀ, ਬਾਬਾ ਬਾਲਕ ਨਾਥ ਮੰਦਰ ਦੇ ਵਿੱਚ ਜਾਂ ਹੋਰ ਮੰਦਰਾਂ ਦੇ ਵਿੱਚ ਜਾਂ ਹਾਜੀ ਅਲੀ ਦਰਗਾਹ ਦੇ ਵਿੱਚ ਜਿਹੜੀਆਂ ਔਰਤਾਂ ਨੂੰ ਮਾੜਾ ਸਮਝ ਕੇ ਜਾਣ 'ਤੇ ਪਾਬੰਦੀਆਂ ਸੀ, ਕਿਉਂ ਟੁੱਟੀਆਂ? ਸਬਰੀਮਾਲਾ ਦੇ ਮਾਮਲੇ ਦੇ ਵਿੱਚ ਸੁਪਰੀਮ ਕੋਰਟ ਨੇ ਕਿਉਂ ਆਗਿਆ ਦਿੱਤੀ ਕਿ ਔਰਤਾਂ ਨੂੰ ਜਾਣਾ ਚਾਹੀਦਾ, ਮਾਹਵਾਰੀ ਕਾਰਨ ਉਹਨਾਂ ਨੂੰ ਨਹੀਂ ਰੋਕਿਆ ਜਾਣਾ ਚਾਹੀਦਾ? ਪਰ ਦਰਬਾਰ ਸਾਹਿਬ ਦੇ ਵਿੱਚ ਇਸੇ ਬ੍ਰਾਹਮਣਵਾਦ ਦੇ ਅਧੀਨ ਜਿਹਦੇ ਖਿਲਾਫ਼ ਗੁਰੂ ਸਾਹਿਬਾਨ ਲੜਦੇ ਰਹੇ, ਸੰਦੇਸ਼ ਦਿੰਦੇ ਰਹੇ ਕਿ ਸੋ ਕਿਉਂ ਮੰਦਾ ਆਖੀਏ ਜਿੱਤ ਜੰਮੇ ਰਜਾਨ, ਕਿਉਂ ਇਹ ਚੀਜ਼ਾਂ ਦਰਬਾਰ ਸਾਹਿਬ ਦੇ ਵਿੱਚ? ਕੱਲ੍ਹ ਨੂੰ ਜੇ ਇਹ ਮਸਲਾ ਜਿਵੇਂ ਬਾਕੀ ਸਬਰੀਮਾਲਾ ਦਾ ਜਾਂ ਹੋਰ ਗਏ ਨੇ, ਜੇ ਦਰਬਾਰ ਸਾਹਿਬ ਦਾ ਇਹ ਮਸਲਾ ਕੋਈ ਬੰਦਾ ਜਾਂ ਬੀਬੀ ਹਾਈ ਕੋਰਟਾਂ ਜਾਂ ਸੁਪਰੀਮ ਕੋਰਟਾਂ 'ਚ ਲੈ ਜਾਂਦਾ, ਕੀ ਅਕਾਲੀ ਦਲ ਜਾਂ ਸਿੱਖ ਰੋਕ ਲੈਣਗੇ ਇਸ ਚੀਜ਼ ਨੂੰ? ਕੀ ਟਕਸਾਲ ਰੋਕ ਲਏਗੀ ਕਿ ਸਾਡਾ ਨਿੱਜੀ ਮਸਲਾ? ਜਦੋਂ ਉੱਥੇ ਇਹ ਚੀਜ਼ਾਂ ਲਾਗੂ ਹੋ ਗਈਆਂ ਕਿ ਔਰਤਾਂ ਨੂੰ ਬਣਦਾ ਸਤਿਕਾਰ ਦੇਣਾ ਚਾਹੀਦਾ, ਜਿਹੜੀਆਂ ਅਸੀਂ ਵੱਡੀਆਂ ਵੱਡੀਆਂ ਡੀਂਗਾਂ ਮਾਰਦੇ ਹਾਂ ਕਿ ਸੋ ਕਿਉਂ ਮੰਦਾ ਆਖੀਏ ਜਿੱਤ ਜੰਮੇ ਰਜਾਨ, ਸਾਡੇ ਬਰਾਬਰਤਾ ਹੈ ਭਾਈ ਔਰਤ ਨੂੰ, ਅਗਲਾ ਕਹੂ ਕੀ ਤੁਹਾਡੇ ਬੀਬੀਆਂ ਕੀਰਤਨ ਕਰ ਸਕਦੀਆਂ ਦਰਬਾਰ ਸਾਹਿਬ 'ਚ, ਜਾਂ ਬੀਬੀਆਂ ਪਾਲਕੀ ਦੀ ਸੇਵਾ ਨਿਭਾ ਸਕਦੀਆਂ, ਜਾਂ ਬੀਬੀਆਂ ਅੰਦਰ ਸਾਫ਼ ਸਫਾਈ ਕਰ ਸਕਦੀਆਂ? ਕੀ ਜਵਾਬ ਆ ਤੁਹਾਡੇ ਕੋਲ ਅਖੌਤੀ ਸਿੱਖੋ, ਜਿਹੜੇ ਮਰਿਆਦਾ ਦੇ ਨਾਂ 'ਤੇ ਉਹੀ ਬ੍ਰਾਹਮਣਵਾਦ ਦੇ ਪਿੱਛੇ ਲੱਗ ਕੇ ਤੁਸੀਂ ਬੀਬੀਆਂ ਨੂੰ ਉੱਥੋਂ ਬੈਨ ਕੀਤਾ ਹੋਇਆ? ਸੋ ਇਸ ਕਰਕੇ ਜਥੇਦਾਰ ਸਾਹਿਬ ਜੀ, ਇਹ ਚੀਜ਼ਾਂ ਤੁਸੀਂ ਇਮਾਨਦਾਰੀ ਨਾਲ ਲੈ ਕੇ ਆਓ ਅਤੇ ਫਿਰ ਵਾਕਈ ਪਤਾ ਲੱਗੇਗਾ ਕਿ ਵਾਕਈ ਜਿਹੜਾ ਅਖੌਤੀ ਮਨੂਵਾਦ ਹੈ, ਬ੍ਰਾਹਮਣਵਾਦ ਹੈ, ਤੁਸੀਂ ਉਸ ਦੇ ਖਿਲਾਫ਼ ਹੋ, ਨਹੀਂ ਤਾਂ EVM UVM ਕੁਛ ਨਹੀਂ, ਵਕਤੀ ਗੱਲਾਂ ਨੇ। ਆਪਦਾ ਸਵਾਗਤ ਸਰ। ਹੈਲੋ, ਸਵਾਗਤ ਸਰ, ਵੈਲਕਮ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ ਟਿਵਾਣਾ ਸਾਹਿਬ, ਮੇਰੀ ਗੱਲ 'ਤੇ ਤਬਸਰਾ ਜ਼ਰੂਰ ਕਰਿਓ ਤੁਸੀਂ। ਮੇਰੇ ਵਿਚਾਰ ਨੇ ਕਿ ਜੇ ਵੱਡੇ ਬਾਦਲ ਸਾਹਿਬ ਨੇ, ਇਹਨਾਂ ਪਾ ਐਕਸਪੀਰੀਅੰਸ ਵੀ ਕਾਫੀ ਹੈ ਹਰ ਤਰ੍ਹਾਂ ਨਾਲ, ਆ ਉਮਰ ਦੇ ਹਿਸਾਬ ਨਾਲ ਵੀ ਵੱਡੇ ਨੇ, ਇਹ ਜਾ ਕੇ ਦਿੱਲੀ 'ਚ ਧਰਨਾ ਕਿਉਂ ਨਹੀਂ ਦਿੰਦੇ ਆਪਣੇ, ਜਦਕਿ ਆਪਣੇ ਆਪ ਨੂੰ ਇਹ ਕਹਿੰਦੇ ਵੀ ਮੈਂ ਫਾਰਮਰ ਹਾਂ ਅਤੇ ਮੈਂ ਕਿਸਾਨਾਂ ਦਾ ਇਹ ਫੇਵਰ 'ਚ ਹਾਂ, ਜੇ ਧਰਨਾ ਦੇਣਗੇ, ਜੇ ਉੱਥੋਂ ਮੋਦੀ ਸਾਹਿਬ ਨਾਲ ਇਹਨਾਂ ਦੇ ਪੈਰੀਂ ਹੱਥ ਲਾਇਆ ਸੀ, ਜੇ ਉੱਥੋਂ ਜਿੱਤ ਕੇ ਆ ਜਾਂਦੇ ਆ ਤਾਂ ਇਹਨਾਂ ਦਾ ਹੋ ਸਕਦਾ 3000 ਤੋਂ ਕਰੋੜ ਤੋਂ ਵੀ ਉੱਪਰ ਦਾ ਬੁੱਤ ਫਿਰ ਮੋਦੀ ਇੱਥੇ ਪੰਜਾਬ 'ਚ ਲਗਵਾ ਦੇਵੇ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਸਰਦਾਰ ਸਾਹਿਬ। ਦੇਖੋ SGPC ਅਕਾਲੀ ਦਲ ਦੀ ਬੈਕਬੋਨ ਹੈ,
कल जथेदार साहब ने जिहड़े पटना साहब वाले उन्होंने तो कहा कि श्रोमणी अकाली दल की मां आ सॉरी श्रोमणी अकाली दल की मां आ एस जी पी सी श्रोमणी कमेटी। सो जो मां ने मता पास कर दिता किसानों के हक के तो फिर फखरे कौम साहब न बोलना चाहिए, बादल साहब का बोलना जिन्ना लेट होएगा उन्ना माड़ा होएगा। सो जो एस जी पी सी ने मोहर ला दी तो व्डे बादल साहब की वीडियो इस मते के हक च आई सी, अज उन्होंने पिछली की भुल के क्योंकि सियासतदान मिनट भुल जाते हैं कि जो बाकी भुल गए व्डे बादल साहब न भी फराक दिल्ली दिखाई चाहिए है तो लोगों माड़ा मोटा यकीन आएगा कि भाई वाकई तुम बीजेपी तो अडो, नहीं तो तुम मौका वेख रहे हो कि गल ठंडी पैंदी है कि तेज़ होंदी है। सो बादल साहब न जरूर इस किसान एजीटेशन के मामले के अपना वफद बना के मोदी साहब नाल भावें पार्टी पद्धर से मुलाकात करन ते उन्होंने अपने पत्ते खोलने चाहिए ने, बादल साहब न इस मामले बोलना चाहिए। हुण तो एस जी पी सी ने जथेदार ने भी बोल दिता जे जथेदार वालों बनाए गए फखरे कौम नहीं बोलते तो फिर फखरे कौम दी उहदे दी वैल्यू कोई नहीं है, ये गल बादल साहब न भी समझ लेनी चाहिए है। एक वक्फा लेने वक्फे तो बाद आपका स्वागत। हैलो ग्लोबल पंजाब दे प्रयोजक हन जाप ट्रकिंग तो कुलदीप सिंह बड़ैज अते एसोसिएट स्पॉन्सर ने हैरी स्वीट्स एंड स्नैक्स बेलरोस न्यूयॉर्क। सत्कारित दर्शकों का इस वक्फे तो बाद प्रोग्राम हैलो ग्लोबल पंजाब प्रोग्राम दे विच परमिंदर सिंह टिवाणा वालों पटियाला स्टूडियो तो स्वागत है। मंगलवार तो शनिवार लगातार 5 दिन सवेरे 7 बजे तो लैके 8 बजे तक आप प्रोग्राम करते हैं जिसनों तुसी साडे ग्लोबल पंजाब टैलीविजन के फेसबुक पेज पर लाइव देखते हो। इस प्रोग्राम का रिपीट तुहानू ग्लोबल पंजाब के यूट्यूब पेज पर मिलेगा। जे तुसी कनेडा दे विच हो तां साडे इन्हां प्रोग्रामां नू चैनल पंजाबी टीवी दे उत्ते केबल नैटवर्क रॉजर बैल शाह ते टैल्स दे राही वेख सकते हो। ग्लोबल पंजाब टैलीविजन के प्रोग्राम दुनिया भर के वेखण वास्ते साडीआं ऐप्स अमेजोन फायर तो एप्पल टीवी IPTV एंड्रॉयड iOS रोको तो डाउनलोड कर सकते हो जा ग्लोबल पंजाब TV.com वैबसाइट के जरिए इन प्रोग्रामों का लुत्फ लै सकते हो। इस प्रोग्राम के गलबात करने वास्ते पटियाला स्टूडियो का नंबर है 0175-5156 0175 पटियाले का कोड तुसी लाउणा 5000156 फोन नंबर है। इंटरनेशनल कॉल नंबर है 8889236250। फोन लाइनस खोलिया ने, इत्थे कोई पक्षपात नहीं किया जाता इस गल का किवें यकीन दवावां तुहानू, पर जिन्हें नहीं मनना उन्हें तो रब की गल भी उन्हों तो झूठ लगनी है, असी की दे पानी हार। सो आखिरी 2 दिन शनिवार ते शुक्रवार ये नवे कॉलर का वक्त होंगे, उस दिन पुराने कॉलर गल नहीं करते। सो जिन्हों इतराज है कि पेड कॉलर ने फलां ने असी तो असी, मैनू अफसोस है कि साढ़े कॉलर से भी तुसी चिक्कड़ सट देंदे हो। खैर आपका स्वागत सर, वेलकम जी। गलबात हो रही है कि जथेदार ज्ञानी हरप्रीत सिंह होर ने जिस तरह किया कि जे कोई श्रोमणी कमेटी पर हमला करता तो माँ पर हमला करता तो फिर माँ के पुत जाने के श्रोमणी अकाली दल बादल उसका जवाब देने तैयार होना चाहिए। मोदी सरकार उन्होंने EVM तो लोकतंत्र घातक दसिया, EVM सरकार दसिया घट गिणती खतरा दसिया, किसानी के हक के बिल पास किए ने। हुण जे किसानी के हक के माँ ने बिल पास कर दिता तो फिर माँ के पुत्रां नूं ते खास करके माँ के सब तो वड्डे पुत्र फखरे कौम प्रकाश सिंह बादल नूं क्यों किसानी मुद्दे पर चुप प्रवटनी पै रही है, उन्हां नूं भी अज भलक बयान दे देना चाहिए, नहीं तो अजे भी लोग यकीन करनगे कि वाकई मोदी साहब तो बादल साहब का मुलाजा पूरा है। जदों माँ ने मता पास कर दिता तो फिर फखरे कौम फरजंद नूं भी बोलना चाहिए। देखते हैं सिद्धू साहब वांगू हौली हौली बादल साहब भी आउणगे बाहर, कोई नहीं उड़ीक करदे दो चार प्रोग्राम। आपका स्वागत सर, वेलकम। सत श्री अकाल भाजी। सत श्री अकाल जी। ओ हेलो, हां जी सत श्री अकाल भाई जी। सत श्री अकाल, सैन फ्रांसिस्को तो मनजीत सिंह जी, हां जी मनजीत सिंह कैलिफोर्निया तो भाजी। हां जी सर, हां जी भाजी, ਤੁਹਾਡਾ ਪ੍ਰੋਗਰਾਮ ਬਹੁਤ ਬਹੁਤ ਵਧੀਆ, ਬਹੁਤ ਵਧੀਆ ਪ੍ਰੋਗਰਾਮ। ਤੁਹਾਡੀ ਪੱਤਰਕਾਰੀ ਨੂੰ ਪਹਿਲਾਂ ਸਲਾਮ। ਤੁਸੀਂ ਇਹ ਜਿਹੜਾ ਅੱਜ ਦਾ ਮੁੱਦਾ ਲਿਆਂਦਾ ਆਪਣੇ ਸਿੱਖੀ ਤੇ ਆਪਣੇ ਜਿਹੜੇ ਸਿੱਖਾਂ ਦੇ ਪ੍ਰਧਾਨ, ਭਾਜੀ ਗੱਲ ਤਾਂ ਲੌਂਗ ਸਟੋਰੀ ਸ਼ਾਰਟ ਇੱਥੇ ਹੁੰਦੀ ਆ ਵੀ ਸਿੱਖੀ ਤਾਂ ਅਸੂਲਾਂ ਦੀ ਆ, ਜੇ ਅਸੂਲ ਹੈ ਤਾਂ ਸਿੱਖ ਆ, ਨਹੀਂ ਤਾਂ ਕੁਛ ਵੀ ਨਹੀਂ। ਤੇ ਮੈਂ ਤਾਂ ਹੱਥ ਜੋੜ ਕੇ ਬੇਨਤੀ ਕਰੂੰਗਾ ਕਿ ਸਾਰੇ ਸਿੱਖਾਂ ਨੂੰ ਗੁਰੂ ਗੋਬਿੰਦ ਸਿੰਘ ਸਾਹਿਬ ਦੇ 52 ਹੁਕਮਨਾਮੇ ਪੜ੍ਹ ਲੈਣੇ ਚਾਹੀਦੇ ਆ ਤੇ ਮੇਰਾ ਖਿਆਲ ਹੈ ਸਾਡਾ ਸਾਰਿਆਂ ਦਾ ਭਲਾ ਹੋ ਸਕਦਾ। ਇੰਨਾ ਹੀ ਕਹਿਣਾ ਭਾਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਿਲਕੁਲ ਵਕਤ ਹੈ, ਦੇਖੋ ਜਥੇਦਾਰ ਸਾਹਿਬ ਪਿੱਛੇ ਜੋ ਹੋਇਆ ਮੰਨਿਆ ਪੋਲੀਟੀਕਲ ਸੀ, ਮਜਬੂਰੀਆਂ ਸੀ ਅਕਾਲੀ ਦਲ ਦੀਆਂ, ਪਰ ਮੈਂ ਸਮਝਦਾ 5 ਵਾਰੀ CM ਬਣਿਆ। ਜੇ ਅਕਾਲੀ ਦਲ ਬਾਦਲ ਇਮਾਨਦਾਰੀ ਨਾਲ ਪੋਲੀਟੀਕਲੀ ਤੌਰ 'ਤੇ ਜੋ ਕੁਛ ਕਰਨ, ਪਰ SGPC ਦੇ ਮਾਮਲੇ 'ਚ ਜਿਹੜੀਆਂ ਕੁਤਾਹੀਆਂ ਦੇ ਉਹਨਾਂ 'ਤੇ ਦੋਸ਼ ਲੱਗਦੇ ਨੇ, ਉਹ ਦੋਸ਼ਾਂ ਤੋਂ ਬਰੀ ਹੋ ਜਾਣ। ਜਿੰਨੀ ਕੁ ਸਪੋਰਟ BJP ਕਰਦੀ ਹੈ, ਇੰਨੀ ਕੁ ਸਪੋਰਟ ਉਹਨਾਂ ਨੂੰ ਪੰਜਾਬ ਦੇ ਹੋਰ ਵਰਗਾਂ ਤੋਂ ਵੀ ਹੋ ਜਾਣੀ ਆ। ਹੋਰ ਪਾਰਟੀਆਂ ਦੇ ਵਿੱਚ, ਕਾਂਗਰਸ ਦੇ ਵਿੱਚ ਵੀ ਬੜੇ ਲੋਕ ਨੇ ਜਿਹੜੇ ਇਸ ਪ੍ਰਬੰਧ ਤੋਂ ਨਾਖੁਸ਼ ਨੇ, ਖਾਸ ਕਰਕੇ SGPC ਦਾ ਬਹੁਤਾ ਫਾਇਦਾ ਜਿਹੜਾ ਅਕਾਲੀ ਦਲ ਬਾਦਲ ਲੈਂਦਾ। ਮੰਨਿਆ ਜਾਂਦਾ ਕਿ ਜਿਸ ਪਾਰਟੀ ਕੋਲ, ਜਿਸ ਅਕਾਲੀ ਦਲ ਕੋਲ SGPC ਹੈ, ਉਸ ਨੂੰ ਪ੍ਰਵਾਨ ਸਮਝਦੇ ਆ ਲੋਕ। ਸੋ ਇਸ ਕਰਕੇ ਥੋੜ੍ਹੀ 17 ਸਾਲ ਤੁਸੀਂ ਕਹਿੰਦੇ ਹੋ ਸਜ਼ਾ ਕੱਟੀ ਹੈ, 6 ਮਹੀਨੇ ਹੋਰ ਕੱਟ ਲਓਗੇ, ਕੋਈ ਫਰਕ ਨਹੀਂ ਪੈਂਦਾ। ਬਾਕੀ ਜਿਹੜੇ ਕੌਮ ਦੇ ਮਸਲੇ ਨੇ ਉਹਨਾਂ ਨੂੰ ਜੇ ਨਿੱਠ ਕੇ ਅਸੀਂ ਅੱਜ ਵੀ ਨਹੀਂ ਸੁਲਝਾ ਸਕੇ ਤਾਂ ਇਹ ਖਲਾਰਾ ਵਧੇਗਾ। ਭਾਵੇਂ ਭਾਈ ਰਣਜੀਤ ਸਿੰਘ ਨੇ ਕਈ ਗੱਲਾਂ 'ਤੇ ਉਜ਼ਰ ਕੀਤਾ ਜਾਂ ਜਿਹੜੀਆਂ ਹੋਰ ਗੱਲਾਂ ਨੇ, ਜੇ ਅੱਜ ਵੀ ਅਸੀਂ ਸੋਧਾ ਨਹੀਂ ਕਰਾਂਗੇ, ਜਿਸ ਤਰ੍ਹਾਂ ਜਥੇਦਾਰ ਸਾਹਿਬ ਤੁਸੀਂ ਖੁਦ ਕਹਿੰਦੇ ਹੋ ਕਿ ਹੁਣ ਇਹਨਾਂ ਨੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਨਾਲ ਹੀ ਅੱਡਾ ਲਾ ਲਿਆ, ਕੱਲ੍ਹ ਨੂੰ ਉਜ਼ਰ ਇਹ ਵੀ ਹੋਣਗੇ, ਗੁਰੂ ਗ੍ਰੰਥ ਸਾਹਿਬ 'ਤੇ ਵੀ ਸਵਾਲ ਖੜ੍ਹੇ ਕਰਨਗੇ ਉਹ ਜਿਹੜੇ 5 ਸਦੀਆਂ ਦੇ ਵਿਰੋਧੀ ਨੇ। ਸੋ ਜਥੇਦਾਰ ਸਾਹਿਬ ਜਿਹੜੀਆਂ ਪਿਛਲੀਆਂ ਜਥੇਦਾਰ ਰੂੜ ਸਿੰਘ ਹੋਰਾਂ ਦੇ ਵਕਤ ਜਾਂ ਅੰਗਰੇਜ਼ਾਂ ਦੇ ਕਹਿਣ 'ਤੇ ਜਿਹੜੇ ਬੋਲੇ ਬੰਦ ਕਰਾਏ ਗਏ, ਜਿਹੜਾ ਮਰਿਆਦਾ ਦੇ ਵਿੱਚ ਛੇੜਛਾੜ ਹੋਈ, ਉਹ ਸਾਰੀਆਂ ਦੀਆਂ ਧੱਜੀਆਂ ਉਡਾ ਦਿਓ, ਆਓ ਨਿਰਪੱਖ ਹੋ ਕੇ ਸਾਹਮਣੇ, ਅਤੇ ਲੋਕ ਤੁਹਾਨੂੰ ਪ੍ਰਵਾਨ ਕਰਨਗੇ। ਭਾਈ ਰਣਜੀਤ ਸਿੰਘ ਜਥੇਦਾਰ ਨੇ ਜਿਹੜੇ ਜਾਂ ਦੂਸਰੀਆਂ ਧਿਰਾਂ ਨੇ, ਉਹਨਾਂ ਨੂੰ ਲੋਕ ਤਾਂ ਹੀ ਸਪੋਰਟ ਕਰਦੇ ਨੇ ਕਿ ਉਹ ਪਹਿਰੇਦਾਰੀ ਕਰਦੇ ਨੇ ਕਿਸੇ ਗੱਲ 'ਤੇ। ਤੁਸੀਂ ਪਹਿਰੇਦਾਰੀ ਕਰੋ, ਲੋਕ ਪ੍ਰਵਾਨ ਕਰਨਗੇ, ਵੋਟਾਂ ਆਪੇ ਪੈਣਗੀਆਂ ਤੁਹਾਡੇ ਬੰਦਿਆਂ ਨੂੰ। ਵਰਤ ਕੇ ਬੰਦੇ ਇਮਾਨਦਾਰ ਹੋਣ, ਉਹ ਪੋਲੀਟੀਕਲ ਨਾ ਹੋਣ। ਆਪਦਾ ਸਵਾਗਤ ਸਰ। ਹੈਲੋ, ਸਵਾਗਤ ਬਾਈ ਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਆਪਣੇ ਟਵਾਣਾ ਭਾਅ ਜੀ। ਸਤਿ ਸ਼੍ਰੀ ਅਕਾਲ ਜੀ, ਮਨਜੀਤ ਸਿੰਘ ਟਵਾਣਾ ਭਾਅ ਜੀ ਆਪਣੇ, ਮੈਂ ਨਿਊਯਾਰਕ ਤੋਂ ਬੋਲਦਾ, ਕਰਨੈਲ ਸਿੰਘ ਆਵਾਜ਼ ਆ ਰਹੀ ਜੀ? ਹਾਂਜੀ, ਕਰਨੈਲ ਸਿੰਘ ਜੀ ਨਿਊਯਾਰਕ ਤੋਂ ਸਵਾਗਤ ਤੁਹਾਡਾ। ਹਾਂਜੀ ਟਵਾਣਾ ਸਾਹਿਬ ਜੀ, ਆਪਣੇ ਵੈਸੇ ਹੈ ਨਾ ਜਿਹੜੀ BJP ਆ, ਆਪਣੇ ਬਿਹਾਰ ਦੀਆਂ ਤੇ ਬੰਗਾਲ ਦੀਆਂ ਚੋਣਾਂ ਤੋਂ ਬਾਅਦ ਪੂਰਾ ਟੈਂਸ਼ਨ ਹੈ ਨਾ ਆਪਣੇ ਪੰਜਾਬ ਨੂੰ ਧਿਆਨ ਦੇਣਗੇ ਜੀ। ਪਹਿਲਾਂ ਇਹਨਾਂ ਦੀ ਟਰਾਈ ਆਪਣੇ ਦਿੱਲੀ ਸ਼੍ਰੋਮਣੀ ਕਮੇਟੀ ਦੀਆਂ ਨਾ ਇਲੈਕਸ਼ਨਾਂ ਜਿਹੜੀਆਂ GK ਨੂੰ ਅੱਗੇ ਲਿਆ ਕੇ, ਦੇਖੋ ਜੀ ਉਹ ਜਿੱਤ ਜਾਂਦਾ ਬਾਅਦ 'ਚ ਆਪਣੇ ਪੰਜਾਬ 'ਚ ਟਰਾਈ ਕਰਨਗੇ ਸੁਖਦੇਵ ਸਿੰਘ ਢੀਂਡਸਾ ਪੰਥਕ ਏਕਤਾ ਦਲ ਨੂੰ ਜੀ। ਜੇ ਇੱਥੇ ਵੀ ਇਹਨਾਂ ਦੇ ਪੈਰ ਲੱਗ ਜਾਂਦੇ, ਇਹਨਾਂ ਨੇ ਬਾਦਲ ਨੂੰ, ਬਾਦਲ ਦਾ ਖਹਿੜਾ ਨਹੀਂ ਕਰਨਾ ਜੀ, ਬਾਦਲ ਨੂੰ ਇਹਨਾਂ ਨੇ ਖੁਦ BJP ਛੱਡੂਗੀ। ਜੇ ਢੀਂਡਸੇ ਦੇ ਪੈਰ ਨਾ ਲੱਗੇ ਫਿਰ ਹੋ ਸਕਦਾ ਬਾਦਲ ਵੀ ਇਸੇ ਝਾਕਾ 'ਚ ਵੀ ਮੇਰੇ ਸ਼ਹਿਰ ਦੁਆਰਾ ਫਿਰ ਇਹਨਾਂ ਨਾਲ ਗੱਡ ਤੁੱਪ ਹੋ ਜਾਏ ਜੀ। ਤੇ ਬਾਕੀ ਜਥੇਦਾਰ ਸਾਹਿਬ ਦਾ ਜਿੱਥੋਂ ਤੀਆਂ ਜੀ, ਦੇਖੋ ਜੀ 100 ਸਾਲ ਪਹਿਲਾਂ ਆਪਣੇ ਜਦੋਂ ਤੇਜਾ ਸਿੰਘ ਆਪਣੇ ਪੁੱਤਰ ਸੀ ਆਪਣੇ ਕਰਤਾਰ ਸਿੰਘ ਝੱਬਰ, ਉਹ ਜਥੇਦਾਰ ਸੀ, ਜਥੇ ਲੈ ਕੇ ਜਾਂਦੇ ਸੀ ਦੂਸਰੇ ਗੁਰਦੁਆਰਿਆਂ ਨੂੰ ਯਾਦ ਕਰਾਉਣ ਵਾਸਤੇ, ਤਾਂ ਸੀ ਉਹ ਜਥੇਦਾਰ। ਤੇ ਪਹਿਲਾਂ ਤਾਂ ਉਦੋਂ ਰੂੜ ਸਿੰਘ ਹੋਣੀ ਸਰਬਰਾਹ ਸੀਗੇ ਜੀ, ਜਥੇਦਾਰ ਨਹੀਂ ਸੀ ਜੀ, ਜਾਂ ਜਥੇਦਾਰ ਸੀ ਅਕਾਲੀ ਸਿੰਘ। ਹਾਂਜੀ, ਤੇ ਉਹ ਅਕਾਲੀ ਫੂਲਾ ਸਿੰਘ ਸੀ ਜਥੇਦਾਰ, ਤੇ ਜਾਂ ਆਪਣੇ ਤੇਜਾ ਸਿੰਘ ਪੁੱਤਰ ਹੋਏ ਆ, ਕਰਤਾਰ ਸਿੰਘ ਝੱਬਰ ਹੋਏ ਆ, ਯਾਦ ਕਰਾਇਆ ਭਾਜੀ। ਤੇ ਇਹ ਜਥੇਦਾਰ ਸਾਹਿਬ ਤੇ ਬੋਲੀ ਬਾਦਲ ਦਾ ਕਰਕੇ ਬੋਲੀ ਜਾਂਦੇ, ਦਬਕੇ ਮਾਰਦੇ, ਤੇ ਇਹ ਆਪਣਾ ਜਿੰਨਾ ਕਿੰਨਾ ਦਾ ਹੈਗਾ ਆਪਣੇ ਉੱਥੇ ਕੀ ਰਹਿਣ ਤਾਂ ਠੀਕ ਆ ਜੀ। ਤੇ ਕਿਉਂਕਿ ਪਿੱਛੇ ਕਿੱਲੇ ਤੇ ਉਹਦੇ ਤੇ ਤੇਂਗਰ ਦੇ ਬਾਦਲ ਦੇ ਤੇ ਆਪਣੇ ਇੱਕ ਮੁਲਾਜ਼ਮ ਦੇ ਤੌਰ ਤੇ ਜੀ। ਤੇ ਬਾਕੀ BJP ਵਾਲੇ ਭਾਜੀ ਦੇਖਣਗੇ ਪਹਿਲਾਂ GK ਆਪਣੇ ਦਿੱਲੀ ਦੀ ਸ਼੍ਰੋਮਣੀ ਕਮੇਟੀ ਦੀਆਂ, ਫਿਰ ਇੱਥੋਂ ਦੀਆਂ ਢੀਂਡਸਾ ਸਾਹਿਬ ਨੂੰ, ਉਸ ਹਿਸਾਬ ਨਾਲ ਫਿਰ ਉਹ ਅਸੈਂਬਲੀ 'ਚ ਨਾ 2022 ਦੀਆਂ ਉਹ ਤਿਆਰੀਆਂ ਕਰ ਰਹੇ ਆ ਜੀ। ਰਾਈਟ, ਥੈਂਕ ਯੂ, ਮਿਹਰਬਾਨੀ ਸਰ, ਮਿਹਰਬਾਨੀ। ਇੰਦਰਜੀਤ ਸਿੰਘ ਹੋਰ ਵੀ ਕਹਿੰਦੇ, ਸਥਾਪਨਾ ਦਿਹਾੜੇ 'ਤੇ ਰਾਜਨੀਤੀ ਭਾਰੂ ਰਹੀ, ਧਰਮ ਅਤੇ ਗੁਰੂ ਘਰਾਂ ਬਾਰੇ ਕੋਈ ਆਤਮ ਚਿੰਤਨ ਨਹੀਂ ਹੋਇਆ, ਪੰਜਾਬ ਦੇ ਵਿੱਚ ਹਰ ਕੋਈ ਆਪਣੀ ਡਫਲੀ ਵਜਾ ਰਿਹਾ। ਸਿਕੰਦਰ ਸਿੰਘ ਔਜਲਾ ਕਹਿੰਦੇ, ਇਹ SGPC ਚੋਣਾਂ ਕਰਕੇ ਹੋਇਆ, ਬਾਦਲ ਜਥੇਦਾਰ ਦਾ ਮੋਢਾ ਵਰਤ ਕੇ ਛਵੀ ਸੁਧਾਰ ਰਹੇ ਨੇ, ਭਾਜਪਾ ਹੁਣੇ ਹੀ ਗਲਤ ਕਰਨ ਲੱਗੀ ਹੈ। ਆਪਦਾ ਸਵਾਗਤ ਸਰ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਟਵਾਣਾ ਸਾਹਿਬ, ਮੈਂ ਮਹਿੰਦਰ ਸਿੰਘ ਬੋਲ ਰਿਹਾ ਜੀ। ਗੁਰਫਤਿਹ ਜੀ, ਦੇਖੋ, ਹਾਂਜੀ ਦੇਖੋ ਜੀ, 100 ਸਾਲਾਂ ਤੇ ਬਹੁਤ ਵੱਡਾ ਵਿਵਾਦ ਵੀ ਚੱਲ ਪਿਆ, ਡਿਬੇਟ ਵੀ ਆ ਰਹੀ ਹੈ, ਹਰ ਪਾਸੇ ਚਰਚਾ ਹੈ, ਤੇ ਜਿੰਨੇ ਸਾਹਮਣੇ ਆ ਰਹੀਆਂ ਉਹਦੇ ਵਿੱਚ ਬਹੁਤ ਕੁਛ ਉੱਭਰ ਕੇ ਸਾਹਮਣੇ ਆ ਰਿਹਾ ਵੀ ਕੀ ਹੋ ਰਿਹਾ, 100 ਸਾਲਾਂ 'ਚ ਅਸੀਂ ਕਿੱਥੋਂ ਦੇ ਕਿੱਥੇ ਪਹੁੰਚ ਗਏ ਹਾਂ। ਤੇ ਇਹਦੇ ਵਿੱਚ ਹਰ ਜਿਹੜਾ ਸਿੱਖ ਹੈ, ਜਿਹਨੂੰ ਥੋੜ੍ਹੀ ਜਿਹੀ ਵੀ ਸਿੱਖੀ ਨਾਲ ਹਿੱਤ ਹੈ, ਚਿੰਤ ਹੈ, ਉਹ ਚਿੰਤਤ ਹੈ ਤੇ ਪੂਰੀ ਤਰ੍ਹਾਂ ਨਾਲ ਇੰਨਾ ਦੁਖੀ ਹੈ ਵੀ ਇਹਨਾਂ ਨੇ ਕਿਵੇਂ ਪੰਚ ਪ੍ਰਧਾਨੀ ਪ੍ਰਥਾ ਨੂੰ ਪਰਿਵਾਰ ਪ੍ਰਧਾਨੀ ਬਣਾ ਲਿਆ। ਗੁਰੂ ਦੀ ਗੋਲਕ ਗਰੀਬ ਦਾ ਮੂੰਹ ਸੀ, ਇਹ ਪਰਿਵਾਰ ਦਾ ਮੂੰਹ ਬਣ ਗਈ।
ਤੇ ਹੁਣ ਜਿਹੜੇ ਇਹਨਾਂ ਨੇ 18-20 ਹਜ਼ਾਰ ਮੁਲਾਜ਼ਮ ਹੈ ਉਹਨਾਂ ਦਾ ਤਾਂ ਸਰਕਾਰੀ ਅਦਾਰਿਆਂ ਨਾਲੋਂ ਵੀ ਬੁਰਾ ਹਾਲ ਵੱਧਦਾ। ਕਿਸੇ ਪਾਸੇ ਕਿਤੇ ਸਿਰੇ ਪਹੁੰਚਦੇ ਆ, ਪਤਾ ਨੀ ਕਿਹਦੀਆਂ ਏਜੰਸੀਆਂ ਦੇ ਸਹਾਰੇ ਤੇ ਚੱਲੀ ਜਾ ਰਹੇ ਆ, ਤੇ ਇਹ ਕੁਝ ਵੀ ਕਰਨ ਨੂੰ ਤਿਆਰ ਹੈ। ਇਹ ਤਾਂ ਆਪਣੇ ਤੱਕ ਮਹਿਦੂਦ ਹੈ, ਇਹਨਾਂ ਨੇ ਜਨਤਾ ਦਾ ਕੋਈ ਨੀ ਸਵਾਰਨਾ। ਦੂਜੇ ਪਾਸੇ ਜਿਹੜਾ ਕਿਸਾਨੀ ਅੰਦੋਲਨ ਚੱਲ ਰਿਹਾ, ਤੁਸੀਂ ਬਹੁਤ ਵਧੀਆ ਢੰਗ ਨਾਲ ਐਕਸਪਲੇਨ ਕਰ ਰਹੇ ਹੋ, ਇਹ ਹੱਕ ਬਣਦਾ ਸਾਡਾ, ਅਸੀਂ ਕਿਸਾਨਾਂ ਦੇ ਪੁੱਤ ਹੈ, ਹੱਕ ਬਣਦਾ। ਪਰ ਜਿਹੜੀ ਲੋਕ ਊਲ ਜਰੂਰ ਬੋਲਦੇ ਆ, ਦੇਖੋ ਟਵਾਣਾ ਸਾਹਿਬ ਸਿੱਧੀ ਜੀ ਗੱਲ ਹੈ, ਸੱਚ ਕੌੜਾ ਹੈ ਤੇ ਸੱਚ ਤਾਂ ਟੁੱਟੇ ਕੱਚ ਵਾਂਗੂ ਚੁਭਣਾ ਉਹਨੇ। ਇਹਨਾਂ ਲੋਕਾਂ ਨੇ ਚੀਕਾਂ ਮਾਰਨੀਆਂ, ਮਾਰੀ ਜਾਣ ਦਿਓ, ਪਰ ਸੱਚ ਸਭ ਨਾ ਹੋਏ ਦਾ ਰੂਪ ਹੋਏ। ਥੈਂਕ ਯੂ ਸਾਮਿੰਦਰ ਸਿੰਘ ਜੀ। ਹਰਵਿੰਦਰ ਸਿੰਘ ਲਿਖਦੇ ਨੇ, ਕਹਿੰਦੇ ਜੀ ਹਰਪ੍ਰੀਤ ਸਿੰਘ ਜਥੇਦਾਰ ਸਾਹਿਬ ਵੱਲੋਂ ਸਿੱਖਾਂ ਨੂੰ ਕੁੱਤਾ ਬਿਰਤੀ ਦੀ ਜਗ੍ਹਾ ਸ਼ੇਰ ਬਿਰਤੀ ਅਪਣਾਉਣ ਵਾਲੀ ਸੋਹਣੀ ਗੱਲ ਹੈ। ਭਾਅ ਜੀ ਕਿਉਂ ਅਸੀਂ ਕੁੱਤੇ ਬਿੱਲਿਆਂ ਦੇ ਵਿੱਚ, ਸ਼ੇਰਾਂ ਦੇ ਵਿੱਚ ਕਿਉਂ ਪਈਏ, ਇਨਸਾਨ ਬਿਰਤੀ ਅਪਣਾਈਏ? ਹੁਣ ਸ਼ੇਰ ਦੀ ਬਿਰਤੀ ਕਿਹੜਾ ਬਹੁਤੀ ਚੰਗੀ ਹੈ? ਸ਼ੇਰ ਦੇ ਕੀ ਰਿਲੇਸ਼ਨ ਹੁੰਦੇ ਨੇ ਆਪਣੇ ਫੀਮੇਲਸ ਦੇ ਨਾਲ? ਉਹ ਭਾਵੇਂ ਮਾਂ ਹੈ ਭਾਵੇਂ ਧੀ ਹੈ। ਆਪਾਂ ਨੂੰ ਇਹ ਮੈਂ ਅਕਸਰ ਕਹਿੰਦਾ ਹੁੰਦਾ ਕਿ ਆਪਾਂ ਨੂੰ ਨਾ ਭਾਵੇਂ ਇਹ ਜਾਨਵਰਾਂ ਵਾਲੀ ਬਿਰਤੀ ਸਾਨੂੰ ਸਾਰੀ ਉਛਲਣੀ ਚਾਹੀਦੀ ਹੈ, ਸਾਨੂੰ ਮਿਸਾਲ ਇਨਸਾਨੀਅਤ ਦੀ ਦੇਣੀ ਚਾਹੀਦੀ ਹੈ। ਸੋ ਨਾ ਕੁੱਤਾ ਬਿਰਤੀ ਨਾ ਸ਼ੇਰ ਬਿਰਤੀ, ਜਾਨਵਰ ਦੀ ਬਿਰਤੀ ਤਾਂ ਚਾਹੀਦੀ ਹੋਣੀ। ਖੈਰ ਪਰ ਇਹ ਰਵਾਇਤੀ ਤਸ਼ਵੀਆਂ ਨੇ। ਦੂਜਾ ਕਹਿੰਦੇ ਜਥੇਦਾਰ ਸਾਹਿਬ 370 ਅਤੇ ਘੱਟ ਗਿਣਤੀਆਂ ਬਾਰੇ ਵੀ ਬੋਲਦੇ ਨੇ, ਠੀਕ ਆ ਬੋਲੇ ਨੇ, ਅੱਛੀ ਗੱਲ ਹੈ। ਅਤੇ ਤੀਸਰਾ ਇਹਨਾਂ ਨੇ ਲਿਖਿਆ, ਕਹਿੰਦੇ ਕਿਸਾਨ ਯੂਨੀਅਨ ਰਾਜੇਵਾਲ ਦੇ ਆਗੂ ਵੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਦਾ ਧੰਨਵਾਦ ਕਰਕੇ ਆਏ ਨੇ, ਇਸ ਪਿੱਛੇ ਕਿਸੇ ਦਾ ਹੱਥ ਹੋ ਸਕਦਾ ਨਹੀਂ। ਜਿਹੜਾ ਇਹਨਾਂ ਨੇ ਜਥੇਦਾਰ ਸਾਹਿਬ ਨੇ ਕੀਤਾ ਬਹੁਤ ਗੁੱਡ ਕੀਤਾ, ਕਿਉਂਕਿ ਕਿਸਾਨੀ ਦੇ ਹੱਕ ਦੇ ਵਿੱਚ ਉਹ ਸਿੱਧਾ ਆਏ ਨੇ, ਮਤਾ ਪਾਸ ਕੀਤਾ, ਇੱਕ ਇਤਿਹਾਸ 'ਚ ਲਿਖਿਆ ਜਾਵੇਗਾ। ਕਿਉਂਕਿ ਤੋੜ ਵਿਛੋੜਾ ਅਕਾਲੀਆਂ ਨੇ ਕੀਤਾ ਤਾਂ ਇਹਨਾਂ ਨੇ ਉਸ ਤੋਂ ਅੱਗੇ ਦੋ ਕਦਮ ਵੱਧਦਿਆਂ ਕੀਤਾ, ਇਹ ਜਾਇਜ਼ ਹੈ, ਇਹ ਕਰਨਾ ਚਾਹੀਦਾ ਸੀ। ਇਸ ਕਰਕੇ ਜਿਹੜਾ ਰਾਜੇਵਾਲ ਸਾਹਿਬ ਨੇ ਐਪਰੀਸ਼ੀਏਟ ਕੀਤਾ ਉਹਨੂੰ ਚੰਗੀ ਗੱਲ ਹੈ, ਇਹ ਹਕੂਕ ਦੀ ਗੱਲ ਹੈ, ਇਹਨੂੰ ਐਪਰੀਸ਼ੀਏਸ਼ਨ ਤਾਂ ਮਿਲੇਗੀ, ਸਲੋਤਾ ਤਾਂ ਇਸ ਨੂੰ ਮਿਲੇਗੀ ਜੋ ਜਿਹੜਾ ਇਹ ਮਤਾ ਲੈ ਕੇ ਆਏ ਨੇ, ਨਿੱਠ ਕੇ ਆਏ ਨੇ, ਬਲਕਿ ਸਪੋਰਟ ਇਹਨਾਂ ਨੂੰ ਕਰਨੀ ਚਾਹੀਦੀ ਹੈ। ਕਿਸਾਨਾਂ ਦੇ ਅੰਦੋਲਨ 'ਚ ਮੈਂ ਕਹਿੰਦਾ ਜਥੇਦਾਰ ਸਾਹਿਬ ਨੂੰ ਵੀ ਇਨਵੋਲਵ ਹੋ ਜਾਣਾ ਚਾਹੀਦਾ, ਹੈ ਨਾ, ਜੇ ਉੱਥੇ ਕੋਈ ਹੁੰਦੀ ਹੈ ਖਿੱਚ ਤੂ ਕਰਦੇ ਨੇ, ਰੋਕਦੇ ਨੇ ਸਗੋਂ, ਕਿਉਂਕਿ ਇਹ ਪੰਜਾਬ ਦੇ ਸਿੱਖਾਂ ਦੇ ਸਰਵਉੱਚ ਆਗੂ ਨੇ। ਹੁਣ ਪੰਜਾਬ ਕਿਸਾਨੀ ਬੈਕਬੋਨ ਹੈ, ਬਹੁਤੇ ਸਿੱਖ ਕਿਸਾਨੀ 'ਚ ਨੇ, ਇਸ ਕਰਕੇ ਮੈਂ ਸਮਝਦਾ ਕਿ ਇਸ ਅੰਦੋਲਨ ਦੇ ਵਿੱਚ ਜਥੇਦਾਰ ਸਾਹਿਬ ਨੂੰ ਸਿੱਧਾ ਕੁੱਦਣਾ ਚਾਹੀਦਾ, ਇਹਦੇ ਨਾਲ ਸਪੋਰਟ ਮਿਲੇਗੀ ਅੰਦੋਲਨ ਨੂੰ, ਆਉਣਾ ਚਾਹੀਦਾ। ਰਵਿੰਦਰ ਸਿੰਘ ਜੋਸ਼ਨ, ਮਹਿੰਦਰ ਸਿੰਘ ਸਰਾਹ, ਜੱਸੀ ਤੁਗਲਵਾਲਾ, ਬਲਵਿੰਦਰ ਸਿੰਘ ਮੰਡੇਰ ਬਾਈ ਜੀ, ਸਵਾਗਤ ਹੈ ਜੀ ਤੁਹਾਡਾ, ਵੈਲਕਮ ਜੀ। ਹਾਂਜੀ ਰਾਣਾ ਸਾਹਿਬ, ਆਪ ਜੀ ਨੂੰ ਤੇ ਸਰੋਤਿਆਂ ਨੂੰ ਪ੍ਰੇਮ ਭਰੀ ਸਤਿ ਸ੍ਰੀ ਅਕਾਲ ਜੀ। ਬੇਨਤੀ ਹੈ ਵੀ ਹਾਂਜੀ ਬੇਨਤੀ ਹੈ ਵੀ ਗੱਲ ਚੱਲਦੀ ਹੈ ਜਥੇਦਾਰ ਸਾਹਿਬ ਦੀ, ਤੇ ਨਾਲ ਹੀ ਨਾਲ ਇਹ ਚੱਲਦੀ ਹੈ ਨਾਲੋਂ ਵੀ ਅਕਾਲ ਤਖ਼ਤ ਨੂੰ ਜਿਹੜਾ ਕੋਈ ਕਹੂਗਾ ਨਾ ਕੋਈ, ਅਸੀਂ ਐਂ ਕਰਾਂਗੇ ਵੇਖਾਂਗੇ, ਉਹ ਐਂ ਆ ਗਦਾਰ ਹੈ, ਪਰ ਅਕਾਲ ਤਖ਼ਤ ਮਹਾਨ ਹੈ, ਸੈਕੋ ਦੀ ਸ਼ਾਨ ਹੈ, ਪਰ ਜਿਹੜੇ ਉਹਦੇ ਬੈਠੇ ਆ ਉਹਨੂੰ ਅਸੀਂ ਕਹਿ ਸਕਦੇ ਹਾਂ ਇੱਥੇ ਆਏ ਹਾਂ। ਮੈਨੂੰ ਤੁਹਾਨੂੰ ਸ਼ਾਇਦ ਪਤਾ ਲੱਗ ਗਿਆ ਹੋਊਗਾ ਵੀ ਇਹਨਾਂ ਨੂੰ ਬਾਦਲ ਨੂੰ ਤਾਂ ਦਿੱਤਾ ਹੀ ਆ ਖਿਤਾਬ, ਹੁਣ ਉਹਨੂੰ ਪੰਜਾਬ ਦੀ ਧੀ ਦਾ ਖਿਤਾਬ ਦੇ ਰਹੇ ਆ ਬੰਦੇ ਦੀ ਨੂੰਹ ਨੂੰ, ਇਹ ਫਿਰ ਦੋਨੇ ਜਾ ਕੇ ਮੋਰਚਾ ਲਾਉਣਗੇ ਜੀ ਇੱਥੇ, ਉਹ ਰੱਖਣਗੇ ਜੀ ਉੱਥੇ ਦਿੱਲੀ 'ਚ, ਫਿਰ ਮਸਲਾ ਹੱਲ ਹੋਊਗਾ ਜੀ। ਬਾਕੀ ਜਿਹੜੀ ਗੱਲ ਕਿਸਾਨ ਕਰ ਰਹੇ ਆ ਇਹ ਇਹਨਾਂ ਦੇ ਧੰਨਵਾਦ ਆ, ਤੇ ਜਿਹੜੀ ਜਥੇਦਾਰ ਕਰਦਾ ਕਿਸਾਨਾਂ ਦੀ ਮਿਹਨਤ ਉਹ ਵੱਖਰੀ ਹੈ, ਜਿਹੜੀ ਸ਼੍ਰੋਮਣੀ ਕਮੇਟੀ ਜਿਹੜੀ ਹੁਣ ਸਾਰਿਆਂ ਨੂੰ ਉਹਨਾਂ ਨੇ ਨਿੰਦਿਆ, ਜਿਹੜੇ ਬੰਦਿਆਂ ਨੇ 300 ਸਾਈਆਂ ਦਾ ਹਿਸਾਬ ਮੰਗਿਆ ਉਹ ਅਸੀਂ ਦੇ ਕੰਪਿਊਟਰ ਦੇਈ ਜਾਂਦੇ ਆ, ਇਹਨਾਂ ਨੂੰ ਅਸੀਂ ਬੇਨਤੀ ਕਰਦੇ ਹਾਂ, ਬੇਨਤੀ ਤੌਰ 'ਤੇ ਵੀ ਤੁਸੀਂ ਇੱਕ ਨਿਮਾਣੇ ਸਿੱਖ ਹੋ ਕੇ ਤੇ ਉਹਨਾਂ ਕੋਲ ਉਹਨਾਂ ਜਥੇਬੰਦੀਆਂ ਕੋਲ ਆ ਕੇ ਦੱਸ ਦਿਓ ਵੀ ਆਹ ਵੇਖੋ ਜੀ ਠੀਕ ਹੈ ਕੰਮ, ਤੇ ਗੱਲ ਮੁੱਕ ਜੀ, ਤੇ ਘੁੱਟ ਘਟਈਆ ਕਈ ਜਾਣਾ ਤੇ ਉਹ ਵੇਖੀ ਜਾਣਾ, ਇਹ ਬਹੁਤ ਮਾੜੀ ਗੱਲ ਹੈ। ਆਪ ਜੀ ਦਾ ਧੰਨਵਾਦ, ਸ਼ੁਕਰੀਆ, ਮਿਹਰਬਾਨੀ। ਬਿਲਕੁਲ, ਕਿਸੇ ਵੀ ਧਿਰ ਨੂੰ ਉੱਥੇ ਜਿਹੜਾ ਵਾਇਲੈਂਸ ਤਲਵਾਰਾਂ ਨਹੀਂ ਲਹਿਰਾਉਣੀਆਂ ਚਾਹੀਦੀਆਂ, ਇਹ ਕਿਰਪਾਨ ਹੈ, ਇਹਨੂੰ ਕਿਰਪਾਨ ਤੱਕ ਸੀਮਿਤ ਰੱਖੀ, ਪਰ ਜਦੋਂ ਤੁਸੀਂ ਇਹਨੂੰ ਤਲਵਾਰ ਸਮਝ ਕੇ ਲਹਿਰਾਉਂਦੇ ਹੋ ਤਾਂ ਫਿਰ ਤਲਖੀਆਂ ਪੈਦਾ ਹੋਣੀਆਂ ਨੇ, ਗਲਤੀਆਂ ਕਿਤੇ ਨਾ ਕਿਤੇ ਦੂਜੀ ਧਿਰ ਵੱਲੋਂ ਵੀ ਮਾੜੀਆਂ ਮੋਟੀਆਂ ਹੋਈਆਂ ਨੇ। ਸਤਿਕਾਰ ਕਮੇਟੀ ਵੱਲੋਂ ਜੋ ਵੀਡੀਓ ਸਾਹਮਣੇ ਆ ਰਹੀਆਂ ਨੇ ਉਹ ਵੀ ਨਹੀਂ ਸੀ ਚਾਹੀਦਾ, ਅਤੇ ਬਾਕੀ ਜਿਹੜੀ ਟਾਸਕ ਫੋਰਸ ਨੇ ਕੀਤਾ ਉਹ ਵੀ ਨਿੰਦਣਯੋਗ ਹੈ, ਇਹਦੇ ਨਾਲ ਸਿੱਖ ਕੌਮ ਦੇ ਸ਼ਾਨਾ ਮਤੇ ਇਤਿਹਾਸ ਨੂੰ ਢਾਲ ਲੱਗਦੀ ਹੈ। ਅਤੇ ਜੇ ਉੱਥੇ ਕਮਰੇ ਦੇਣ ਜਾਂ ਹੋਰ ਮਾਮਲਿਆਂ 'ਚ ਮੁਲਾਜ਼ਮ ਜਿਹੜੇ ਗਲਤੀ ਕਰਦੇ ਨੇ ਅਤੇ ਇਹ ਚੀਜ਼ਾਂ ਹੈਗੀਆਂ ਨੇ, ਰਿਸ਼ਵਤ ਹੈ, ਹੁਣ ਕਿੰਨੇ ਇੱਕ ਦੋ ਮੁਲਾਜ਼ਮ ਸੀ ਉੱਥੇ ਛੇੜਛਾੜ 'ਚ ਵੀ ਫਸੇ ਗਏ, ਇਹਦੇ 'ਚ ਮੈਂ ਸਮਝਦਾ ਕਿ ਸਿੱਧਾ ਪ੍ਰਧਾਨ ਵੀ ਜ਼ਿੰਮੇਵਾਰ ਨਹੀਂ, ਪਰ ਜ਼ਿੰਮੇਵਾਰੀ ਉਹਨਾਂ ਦੀ ਫਿਕਸ ਹੁੰਦੀ ਹੈ ਕਿ ਮੁਲਾਜ਼ਮ ਕਰਦੇ ਕੀ ਨੇ। ਜੇ 328 ਸਰੂਪ ਇੱਦਾਂ ਵੰਡੇ ਗਏ ਨੇ ਤਾਂ ਸਵਾਲ ਤਾਂ ਉਹਦੇ 'ਤੇ ਖੜ੍ਹੇ ਹੁੰਦੇ ਨੇ।
आप का स्वागत सर। हेलो सस्ती हो सस्तीकाल पाल जी। हाँ जी भाई मैं सॉरी कर रहा मैं पिछले का मेरी मेरी गलत वर्ड मुंह च निकल गई। कोई नहीं मैं भूल जाना भाजी आपां बड़ा लगा है मिलोगे कट्ठे चाह चू पियांगे गल्लां बातां करांगे कोई भी तुहाडे प्रति शिकवा नहीं है मैनू ये गल तुसी सॉरी सूरी तां कही ना करो वेलकम है तुहाडा सुनन सी मैं। हाँ जी नहीं एक होर पत्रकार इंटरव्यू कर रहा सी कल तुसी नहीं कीती सी। चलो कोई कोई गल नहीं मैं कहना चाहुंदा हां जी बाकी गुलामी है अपने बैस के भी यह चल रहा है बैस के रेप पाक देख लो रेपिंग चाइल्ड उसे आजगा अपने फलाने चर्च से रेप होया फलाने पुलिस ने रेप किया वो ये नहीं देखते भी जो रिलिजन तो टुट गए बच्चे तो उन्होंने की हालत हैगी मैं यही कहना चाहूँगा। थैंक यू देखो धर्म सर्वोच्च है मतलब उत्थे क्लबां च जो कुछ हुंदा बरी तो उन्हों भी नहीं किया जा सकता पर असी ये आस नहीं रख सकते ये हजम नहीं कर सकते कि धार्मिक स्थानां च भी ये कुछ होवे क्योंकि फिर वो धर्म तां सुप्रीम मन्निया जांदा ना वो तो रब दा घर है रब दे घर च जाति नहीं होनी चाहिए। क्लबां नूं फिर तां तुसीं बहुत नीवा पद्धर ते मानदे क्लबां च ये चीज़ां हुंदियां ने वो भी निंदन योग ने उत्थे भी सजावां हुंदियां ने। आपका स्वागत सर अगले कॉलर। हाँ जी टवाणा साहब सत श्रीकाल जी। सत श्रीकाल जी शमशेर सिंह। सत श्रीकाल भाई जी दर्शन धालीवाल जी। हाँ दर्शन धालीवाल एक हाँ शमशेर सिंह वायलेंस हाँ जी हाँ जी लॉस एंजलस भी मेरे भुलेखा पै जांदा। देखो मैं पहला भी एक कहना हुंदा जिन्ना चिर लोग जागरूक नहीं ना हुंदे उन्ना चिर किसी चीज का सुधार नहीं जी होना। देखो धर्म ते सियासत इकट्ठे नहीं चल सकते अज के हालात च सियासत बड़ी गंदी हो चुकी है धर्म एक सच है तो सियासत एक झूठ है कट्ठे नहीं चल सकते ये लोगों को समझना पड़ेगा। बाकी तुहानू तो यह चीज़ का ज्यादा पता होना कि पहला कैथोलिक्स के भी होया उदों के राजा ने बड़े लोग मरवाए धर्म के नाँ से जी 14वीं 15वीं सदी के उन्होंने अखीर चो सियाने से उन्होंने कहा कि ओके स्टेट जरा रिलीजन है यह बखरा रहेगा रिलीजन से स्टेट उन्होंने बखरा करता इस करके स्टेट का उन्होंने रिलीजन कोई दखलदाजी नहीं हैगी लोगों को समझना चाहिए वो जरा कि जी सा धर्म से सियासत कट्ठी है नहीं हो सकती ये धर्म के ना से लोग ज्यादा मरे ने लड़ाइया नालों भी जी जी ठीक है ना ये मैं तो यही कहना सी जी। थैंक यू भाई जी। राजपाल सरां सरबा कहिंदे जथेदार साहब की गल समझो कहिंदे वो कह रहे हैं कि SGPC की चोण EVM नाल नहीं होनी चाहिए नहीं तो हैक करके खास तरह कब्जा करन फिरदे ने RSS ते गल तो है जी जे EVM सरकार बनाउंदी है तो फिर BJP जी नूं मर्जी जितावे EVM ते उन्हां दियां ने रोना तो सही हो सकता गल तुहाडी सही है। गुलजार जी लिखते हैं कहिंदे सरसेवाल साहब नूं माफ़ी देनी गुरु ग्रंथ साहब के सरूप गायब करके बेअदबी की गई कंधा तो लिख के संगतों के गोलियां चलाईया अकाली दल बादल आनंद प्रोजैक्ट पास नहीं करवाया चंडीगढ़ गवा दिता जथेदार साहब इन्हां बारे भी बोले। हाँ बिल्कुल भाई जी गुलजार जी जिहड़ियां पिछलियां गलतियां ने उन्हां ते सानूं पड़चोल करनी पैणी है जां पिछे जो कुछ गलत हो रहा मतलब भावें बोल्ड स्टैप है रूट सिंह जी वक्त जदों वो बोला बंद होया राज करेगा खालसा वो लागू होने चाहिए ने जे अज भी नहीं किए गए फिर उम्मीद नहीं है क्योंकि ये बोला लागू करते कई तरह ने ना जिहड़ियां इतराज करनगियां बीबियां नूं उत्थे सेवा ते भी कई तरह जिहड़े हुण उह सिरनावणी वाले बाक नूं होर तरह व्याख्या करदे ने उह जिहड़ियां पंडताऊ प्रभाव अधीन जिहड़ियां सिख धिरां ने ना उह भावें संपर्दावां होण टकसालां होण उह विरोध करनगियां क्योंकि उहनां दा रूट्स उही पंडताऊपणे दे अधीन आया होया मनू दे अधीन आया होया। सो जथेदार साहब नूं पूरा सरकारां तो जो करदियां ने पर ज्ञानी हरप्रीत सिंह होरां नूं ये बोल्ड स्टैप चुक लैने चाहिए ने तां जो सिक्खी की विशालता कायम रहे कल नूं ये मसला तुसीं वेखो अज नहीं कल किसे ना किसे रूप दे विच ये मसला क्योंकि हिंदू धर्म के मुसलमान धर्म दियां जिहड़ियां जगावां सी जिथे औरतां नूं जाणो बैन किया होया
वो केस अदालतों गए ने कल दरबार साहब का मसला अदालत जाएगा ही जाएगा ये गल मेरी तुसी नोट कर लवो। पर इस तो पहला असी तो औरत नू सत्कार देण वाले उस महान गुरु साहब के वारस हाँ पहली पातशाही दे जिन्होंने सो क्यों मंदा आख्या जित जमें रजान किया सानू तो इस पर पहरेदारी करनी चाहिए। असी क्यों मनू के पिछे लग के ढोर गुआर शूद्र पशु नारी के धारनी होए हाँ। सो जथेदार साहब नू ये सफाई अपने विड़े तो शुरू कर लेनी चाहिए है। आपका स्वागत सर। ਸਤਿਕਾਰ ਤਿਵਾਣਾ ਸਾਹਿਬ ਦਿਲਵਾਗ ਸਿੰਘ ਬੋਲ ਰਿਹਾ ਮੈਂ ਕੈਨੇਡਾ ਤੋਂ। ਹਾਂਜੀ ਸਰ ਦਿਲਵਾਗ ਸਿੰਘ ਜੀ ਬਿਲਕੁਲ ਸਹੀ ਤੁਸੀਂ ਬਿਲਕੁਲ ਸਹੀ ਕਹਿ ਰਹੇ ਤਿਵਾਣਾ ਸਾਹਿਬ ਜਥੇਦਾਰ ਸਾਹਿਬ ਘੁੱਟਵੀਂ ਜੋ ਆਵਾਜ਼ ਦੇ ਵਿੱਚ ਬੋਲ ਰਹੇ ਆ ਦੱਬ ਕੇ ਬੋਲ ਰਹੇ ਆ ਉਹ ਖੁੱਲੀ ਤਰ੍ਹਾਂ ਉਹ ਸਾਹਮਣੇ ਨਹੀਂ ਆ ਰਹੇ। ਉੱਧਰ ਬਾਦਲ ਪਰਿਵਾਰ ਆ ਉਹਨਾਂ ਨੇ ਇੱਕ ਵਾਰੀ ਵੀ ਬੇਅਦਬੀ ਤੇ ਨਾ ਹੀ ਨਹੀਂ ਲਿਆ ਵੀ ਇਸ ਪਿੰਡ ਦੇ ਵਿੱਚ ਆਹ ਹੋਇਆ ਇਹ ਹੋਣਾ ਨਹੀਂ ਚਾਹੀਦਾ ਜੀ। ਤੇ ਮਤਲਬ ਇੱਥੋਂ ਸਾਬਤ ਹੁੰਦਾ ਆ ਕਿ ਉਹ ਬਿਲਕੁਲ ਜਥੇਦਾਰ ਆਪਣੇ ਜ਼ਿਮੀਂਦਾਰਾਂ ਦੇ ਨਾਲ ਨਹੀਂ ਆ ਉਹ ਅੰਦਰ ਗਤੀ ਕਦੀ ਵੀ ਉਹ ਬੀਜੇਪੀ ਦੇ ਅਗੇਨ ਜਾ ਸਕਦੇ ਆ ਉਹ ਮੌਕਾ ਦੇਖ ਰਹੇ ਆ ਜੀ ਉਹ ਬਸ ਇਹੋ ਹੀ ਮੈਂ ਇਹੋ ਹੀ ਕਹਿਣਾ ਚਾਹੁੰਦਾ ਸੀ। ਸਤਿ ਸ਼੍ਰੀ ਅਕਾਲ ਮਿਹਰਬਾਨੀ ਸਾਹਿਬ ਦਿਲਵਾਗ ਸਿੰਘ ਜੀ ਤੁਸੀਂ ਜੁੜੇ ਹੋ ਮਿਹਰਬਾਨੀ ਸਤਿ ਸ਼੍ਰੀ ਅਕਾਲ। ਨਿੰਮਾ ਸੋਲ ਬਾਈ ਜੀ ਕੁਲਦੀਪ ਸਿੰਘ ਦਿਲਵਾਗ ਸਿੰਘ ਹੋਠੀ ਜਤਿੰਦਰ ਕੁਮਾਰ ਜੀ ਹਰਜਿੰਦਰ ਸੰਧੂ ਮਾਸਟਰ ਹਰਪਾਲ ਸਿੰਘ ਕਹਿੰਦੇ ਅਕਾਲੀ ਭਾਜਪਾ ਗੱਠਜੋੜ ਵੇਲੇ ਜਥੇਦਾਰ ਸਾਹਿਬ ਨੂੰ ਗੱਲਾਂ ਯਾਦ ਨਹੀਂ ਆਈਆਂ। ਲਖਵਿੰਦਰ ਸਿੰਘ ਲੁਬਾਨਗੜੀਏ ਕਹਿੰਦੇ ਪੱਤਰਕਾਰ ਵੀਰੇ ਬੀਬੀਆਂ ਕਿਰਤ ਕਰ ਸਕਦੀਆਂ ਨੇ ਪਰ ਸਿੱਖ ਕੌਮ ਗੁਲਾਮੀ ਦਾ ਹੱਲ ਨਹੀਂ ਹੈ। ਸ਼ਾਇਦ ਕੀਰਤਨ ਲਿਖਣਾ ਚਾਹੁੰਦੇ ਸੀ ਨਹੀਂ ਕੀਰਤਨ ਅਸੀਂ ਤਾਂ ਕਦੇ ਵੇਖਿਆ ਨਹੀਂ ਕਿ ਦਰਬਾਰ ਸਾਹਿਬ 'ਚ ਬੀਬੀਆਂ ਕੀਰਤਨ ਕਰ ਸਕਦੀਆਂ ਨੇ। ਕੁਲਦੀਪ ਸਿੰਘ ਗੁਰਚਰਨ ਸਿੰਘ ਬਸਿਆਲਾ ਬਲਜੀਤ ਬਲ ਦਵਿੰਦਰ ਲੋਪੋਂ ਪਰਮਿੰਦਰ ਸਿੰਘ ਬਾਈ ਜੀ ਗੁਰਚਰਨ ਸਿੰਘ ਬਸਿਆਲਾ ਕਹਿੰਦੇ ਨਾਨਕਸ਼ਾਹ ਕੈਲੰਡਰ ਅਪਣਾ ਕੇ ਰੱਦ ਕੀਤਾ ਗਿਆ ਪੁਰੇਵਾਲ ਵਾਲਾ। ਚੀਮਾ ਅਨੰਤ ਦਵਿੰਦਰ ਲੋਪੋਂ ਜਗਤਾਰ ਸਿੰਘ ਬਹੁਤ ਸਾਰੇ ਸਵਾਲ ਆਏ ਨੇ ਜੀ। ਇੱਕ ਫੋਨ ਕਰਨ ਦੀ ਵੀ ਗੱਲ ਆਖੀ ਹੈ ਕੁਲਦੀਪ ਸਿੰਘ ਰਤਨਗੜ੍ਹ ਨੂੰ। ਸੋ ਇਸ ਦੇ ਨਾਲ ਹੀ ਵਕਤ ਤੁਹਾਡੇ ਤੋਂ ਵਿਦਾਇਗੀ ਦਾ। ਸੋ ਬੜਾ ਸੋਚਣ ਵਿਚਾਰਨ ਦੀ ਗੱਲ ਇਸ ਵਕਤ ਚੱਲ ਰਹੀ ਹੈ ਕੌਮ ਦੇ ਵਿੱਚ ਪੰਜਾਬ ਦੇ ਵਿੱਚ ਕਿਸਾਨੀ ਸੰਘਰਸ਼ ਦੇ ਵਿੱਚ। ਸੋ ਸਾਨੂੰ ਸਤਰਕ ਹੋ ਕੇ ਮੌਕਾ ਪ੍ਰਸਤ ਧਿਰਾਂ ਤੋਂ ਸਤਰਕ ਹੋ ਕੇ ਹੀ ਅਗਲੇ ਕਦਮ ਪੁੱਟਣੇ ਚਾਹੀਦੇ ਨੇ। ਧਰਮ ਦੇ ਵਿੱਚ ਜਿਹੜੀਆਂ ਗਲਤ ਚੀਜ਼ਾਂ ਹੋਈਆਂ ਨੇ ਉਹਨਾਂ ਦੀ ਸਾਨੂੰ ਆਲੋਚਨਾ ਕਰਨੀ ਚਾਹੀਦੀ ਹੈ। ਜੇ ਅੱਜ ਵੀ ਜਥੇਦਾਰ ਸਾਹਿਬ ਕੁਛ ਸਟੈਪ ਚੁੱਕਦੇ ਨੇ ਸਹੀ ਕਦਮਾਂ ਵੱਲ ਨੂੰ ਜਾ ਰਹੇ ਨੇ ਤਾਂ ਸਾਨੂੰ ਉਹਨਾਂ ਦੀ ਵੀ ਸਲਾਹਤਾ ਕਰਨੀ ਚਾਹੀਦੀ ਹੈ ਅਤੇ ਇਸ ਗੱਲ 'ਤੇ ਪਹਿਰੇਦਾਰੀ ਵੀ ਕਰਨੀ ਚਾਹੀਦੀ ਹੈ ਕਿ ਜਥੇਦਾਰ ਸਾਹਿਬ ਇਹਨਾਂ ਕਦਮਾਂ 'ਤੇ ਅਡੋਲ ਰਹਿਣ ਅਤੇ ਜੇ ਨਹੀਂ ਅਡੋਲ ਰਹਿੰਦੇ ਤਾਂ ਅਸੀਂ ਵੀ ਉਸ ਦੀ ਆਲੋਚਨਾ ਕਰਦੇ ਰਹੀਏ। ਸੋ ਇਸ ਦੇ ਨਾਲ ਹੀ ਮੇਰੇ ਟੀਮ ਮੈਂਬਰ ਰਣਵੀਰ ਖੇਰ ਮਨਜੋਤ ਕੈਮਰਾਮੈਨ ਗੁਰਬੀਰ ਵਿਰਕ ਸਾਰਿਆਂ ਦਾ ਧੰਨਵਾਦ ਕਰਦਾ ਹੋਇਆ ਮੈਂ ਆਪ ਜੀ ਤੋਂ ਅੱਗੇ ਚਾਹਾਂਗਾ। ਸਤਿ ਸ਼੍ਰੀ ਅਕਾਲ। ਹੈਲੋ ਗਲੋਬਲ ਪੰਜਾਬ ਦੇ ਪ੍ਰਾਯੋਜਕ ਹਨ ਜਾਪ ਟਰੈਕਿੰਗ ਤੋਂ ਕੁਲਦੀਪ ਸਿੰਘ ਬੜੈਜ ਅਤੇ ਐਸੋਸੀਏਟ ਸਪੋਂਸਰ ਨੇ ਹੈਰੀ ਸਵੀਟਸ ਐਂਡ ਸਨੈਕਸ ਬੈਲਰੋਸ ਨਿਊਯਾਰਕ। ਤੁਸੀਂ ਹੈਰਾਨ ਤਾਂ ਜ਼ਰੂਰ ਹੋ ਰਹੇ ਹੋ ਕਿ ਇੱਕ ਬੰਦਾ ਪੈਂਟ ਕਮੀਜ਼ ਪਾ ਕੇ ਟਰੈਕਟਰ ਚਲਾ ਰਿਹਾ ਹੈ ਖੇਤੀ ਕਰ ਰਿਹਾ। ਜੀ ਹਾਂ, ਦੁਨੀਆ ਬੜੀ ਤੇਜ਼ ਰਫ਼ਤਾਰ ਨਾਲ ਬਦਲ ਰਹੀ ਹੈ ਤਾਂ ਫਿਰ ਸਾਡੀ ਖੇਤੀ ਕਿਉਂ ਨਾ ਬਦਲੇ। ਖੇਤੀ ਨੂੰ ਲਾਹੇਵੰਦ ਬਣਾਉਣ ਲਈ ਬਹੁਤ ਜ਼ਰੂਰੀ ਹੈ ਆਧੁਨਿਕ ਜਾਣਕਾਰੀ ਅਤੇ ਤਕਨੀਕ ਨਾਲ ਜੁੜਨਾ। ਕੇਂਦਰ ਵੱਲੋਂ ਕਾਨੂੰਨ ਆਇਆ ਹੈ ਇਹਦਾ ਬਹੁਤ ਵੱਡੇ ਪੱਧਰ 'ਤੇ ਵਿਰੋਧ ਹੋਇਆ। ਕਿੰਨੀ ਕੁ ਮਿੱਠੀ ਜ਼ਹਿਰ ਦਿੱਤੀ ਹੈ ਅੱਜ ਆਪਾਂ ਨੂੰ ਇੱਕ ਦਿਖਾ ਰਹੇ ਨੇ। ਗਲੋਬਲ ਪੰਜਾਬ ਟੀਵੀ ਤੁਹਾਨੂੰ ਜੋੜੇਗਾ ਬਦਲਦੀ ਖੇਤੀ ਦੁਨੀਆ ਨਾਲ। ਤੁਸੀਂ ਇੰਜੀਨੀਅਰਿੰਗ ਦੀ ਡਿਗਰੀ ਕਰਕੇ ਫਿਰ ਖੇਤਾਂ 'ਚ ਆ ਗਏ। ਖੇਤੀ ਪ੍ਰੋਗਰਾਮਾਂ ਦੇ ਤਜਰਬੇਕਾਰ ਅਮਰਜੀਤ ਸਿੰਘ ਬੜੈਚ ਦਾ ਵਿਸ਼ੇਸ਼ ਸ਼ੋਅ ਫਾਰਮ ਹਾਊਸ ਹਰ ਐਤਵਾਰ 7:30 ਵਜੇ ETV ਤੁਹਾਡੇ ਆਪਣੇ ਗਲੋਬਲ ਪੰਜਾਬ ਟੀਵੀ 'ਤੇ। ਹੁਣ ਤੁਸੀਂ ਦੇਖ ਸਕਦੇ ਹੋ ਗਲੋਬਲ ਪੰਜਾਬ ਟੀਵੀ ਨੂੰ ਡਾਊਨਲੋਡ ਕਰੋ ਸਾਡੀ ਐਪ ਐਂਡਰੋਇਡ ਜਾਂ iOS ਤੇ ਫ੍ਰੀ ਵਿੱਚ ਰੋਕੂ ਅਤੇ Amazon Fire TV ਤੇ ਜਾਂ Apple TV ਤੇ। ਨਾਲ ਹੀ ਦੇਖ ਸਕਦੇ ਹੋ ਲਾਈਵ ਸਟ੍ਰੀਮਿੰਗ www.globalpunjabtv.com ਤੇ।